स्वागत है पीटीसी न्यूज सभी सारे दर्शकों का, मैं हरप्रीत सिंह, देख रहे हो गिलको प्रेजेंट्स विचार तकरार है। अहम मुद्दे से विचार चर्चा लेके तो सामने एक बार फिर तो हाजिर हाँ। जो आम आदमी पार्टी की सरकार बननी सी, जो पार्टी सी तो पार्टी ने दावा किया कि आते सार सब तो पहला जोड़ा काम करना है वो कच्चे मुलाजमान पक्का करना है, बेरोजगार अध्यापकों नौकरी देनी है, कच्चे अध्यापकों पक्का करना है, जिन्हों के मसले अदालतों के फसे हुए ने वो अदालतों के क्ड के उन्होंने स्कूलों के भेजना, ये सब तो वड्डी प्रायोरिटी सी आम आदमी पार्टी की सरकार की कि आंदे ही सब तो पहला ये काम करना। हुण सरकार बनया भी 4 तो 5 महीने हो चले ने, पर इस दौरान भी ये मसला हले विचार अधीन ही है। हालांकि एक वक्री कमेटी भी बनाई गई है ये सोचण दे लई, ये समझण दे लई कि जिहड़े कच्चे मुलाजम ने या फिर जिहड़े बेरोजगार मुलाजम ने जिन्होंने सारी क्वालिफिकेशन पूरी कर ली, हुण इदां लगता है कि सरकार डंग टपाऊ काम करन ते आ गई है, क्योंकि भगवंत मान होरा ने बयान दिता कि हले 3-4 महीने या 5 महीने होर लग सकते हैं कच्चे मुलाजमान पक्का करन दे लई या फिर जिहड़े बेरोजगार ने उन्होंने नौकरियां देण दे लई। हुण सवाल यह खड़ा हुंदा है कि इन्ना इंतजार कर पाणगे बेरोजगार ते कच्चे मुलाजम, क्योंकि वह एक कच्चे मुलाजम ने जिन्होंने जोरों शोरों के नाल आम आदमी पार्टी नूं वोटां पाईआं जताया इस आस ते इस उम्मीद ते कि सरकार बनते ही सानूं पक्का कर देगी, सरकार बनते ही साडियां दुख तकलीफां ने जिहड़ियां ओह दूर कर देगी। जे तुसी डेटा देखोगे जिहड़ा असीं अगे जाके चलावांगे भी तुहानूं हैरानगी होवेगी कि पूरे पंजाब दे विच किन्ने कच्चे मुलाजम ने, ठेके ते प्रति मुलाजम ने जिहड़े काफ़ी लंबे समय तो पिछलियां सरकारां वेले भी काफ़ी लंबे समय तो ये तशद्दुद दा शिकार होंदे आए ने, लाठीचार्ज दा शिकार होंदे आए ने, एक बार फिर तो डांगा खाण नूं इन्हां नूं मिल रही ने, पर इन्हां दे हक हकूक आ जिहड़े वो नहीं मिल रहे। अज इसे मुद्दे ते ही गलबात करांगे, साडे नाल वख वख फ्रंट के वख वख मोर्चियां ते जिहड़े ने आगू मौजूद ने जिहड़ियां अपनियां मंगां नूं दसणगे कि किवें जायज़ है, क्योंकि गाए बगाहे ये भी गल्लां निकल के आंदियां ने कि अदालतां दे विच जिहड़े मसले फस जांदे ने, जिहड़ियां असामियां अदालतों के चुनौती दे अधीन आ जांदियां ने उहदे विच सरकार की कर सकती है, सरकार बेबस हो जाती है इस करके वह असामियां लटक जांदियां ने, पर कि कुछ लूपहोल जाणबुझ के सरकारां छड़दियां ने तां जो वह चैलेंज हो जाण हाई कोर्ट के विच, नौकरियां ना देणियां पैण, इस तरह यह लिंगर ऑन चीज़ा हुंदियां रहिण, इस ते भी चर्चा करांगे। साडा खास मेहमान मौजूद ने, सब तो पहला जान पछाण करा देने, सुखजीत कंबोज साहब मौजूद ने, जिला BCC कोआर्डीनेटर ने NHM पंजाब के, आशीष जुलाह जी जनरल सकत्तर ने ठेका मुलाजम यूनियन के, करनैल सिंह प्रेस सकत्तर ने सरकारी अध्यापक यूनियन पंजाब के, और नीरज यादव सीनियर ETT अध्यापक ने, बहुत बहुत स्वागत है सारे मेहमानों का इस पूरी विचार चर्चा से विच जुड़े रहने के लिए। तो दस दिए कि वख वख मंत्रियों के नाल मीटिंगा भी होंदियां, एक जिहड़ी कमेटी बनाई है उस नाल भी कई मीटिंगा हो चुकी, कई दौर दीआं मीटिंगा हो चुकी ने, पर हाले तक कोई नतीजा नहीं पहुंचा, कोई सटीक नतीजे ते गल पहुंची नहीं है कि यह मसला किवें हल होएगा। सब तो पहला आशीष जुलाहा, जुलाह साहब मैंने चंगी तरह याद है कि जो कैप्टन अमरिंदर सिंह होरां दी सरकार सी तुसीं वख वख ढंग तरीकिआं नाल प्रदर्शन करदे सी और कहिंदे सीगे कि जिहड़ा जुमला चन्नी साहब जांदे जांदे 4.5 साल पहलां तां टपांदे रहे कैप्टन अमरिंदर, जांदे जांदे चन्नी साहब इश्तिहारबाजियां दे विच 32,000 मुलाजम पक्के करके, 36,000 मुलाजम पक्के करके, हुण वी उही मुलाजम ने जिहड़े सड़कां ते ने, उही लारे चल रहे ने, उही मीटिंगा चल रही ने, हुण भी मुख्यमंत्री साहब ने कह दिता कि थोड़ा होर समा लगेगा, घट्टो घट 4-5 महीने होर लग सकते ने। ਹਰਪ੍ਰੀਤ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਨਾਲ ਸਾਰੇ ਦਰਸ਼ਕਾਂ ਨੂੰ ਜੀ, ਤੁਸੀਂ ਫੇਰ ਸਾਨੂੰ ਮੌਕਾ ਦਿੱਤਾ ਇੱਕ ਵਾਰੀ ਅਰੀ ਗੱਲ ਰੱਖਣ ਦਾ। ਬਿਲਕੁਲ ਤੁਸੀਂ ਠੀਕ ਕਿਹਾ ਵੀ ਜੋ ਦੁੱਖ ਸਾਡਾ ਪਿਛਲੀਆਂ ਸਰਕਾਰਾਂ ਸਮੇਂ ਸੀ ਹਾਲੇ ਤੱਕ ਵੀ ਉਹੀ ਦੁੱਖ ਹੀ ਖੜਾ ਹੋਇਆ। ਕੱਲ ਜਦੋਂ ਅਸੀਂ ਵੀ ਇਹ ਗੱਲ ਸੁਣੀ ਹੈ ਵੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਕਹੀ ਵੀ ਹਾਲੇ 4-5 ਮਹੀਨੇ ਹੋਰ ਲੱਗ ਜਾਣਗੇ, ਤਾਂ ਉਦੋਂ ਸਾਨੂੰ ਇਹ ਗੱਲ ਝਟਕੇ ਵਾਂਗੂ ਲੱਗੀ ਹੈ ਕਿਉਂਕਿ ਜਿਹੜੀ ਸਰਕਾਰ ਇਹ ਕਹਿ ਕੇ ਬਣੀ ਸੀ ਵੀ ਸਾਡੀ ਪਹਿਲੀ ਪ੍ਰਾਇੋਰਟੀ ਹੀ ਕੱਚੇ ਮਾਲ ਨੂੰ ਪੱਕਾ ਕਰਨ ਦਿਆ, ਤੇ ਜਦੋਂ ਭਗਵੰਤ ਮਾਨ ਉਹਨਾਂ ਨੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਵੀਡੀਓ ਰਾਹੀਂ ਮੈਸੇਜ ਭੇਜਿਆ ਸੀਗਾ ਵੀ ਅਸੀਂ 35,000 ਬੰਦੇ ਪੱਕੇ ਕਰ ਰਹੇ ਹਾਂ, ਤਾਂ ਉਦੋਂ ਇੱਕ ਆਸ ਜਾਗੀ ਸੀ ਵੀ ਸ਼ਾਇਦ ਸਰਕਾਰ ਪਿਛਲੀਆਂ ਸਰਕਾਰਾਂ ਵਾਂਗੂ ਗਲਤੀ ਨਹੀਂ ਕਰੂਗੀ ਤੇ ਇਮੀਡੀਏਟ ਇਸ ਮਸਲੇ ਦਾ ਹੱਲ ਕਰੂਗੀ ਜੀ। ਪਰ ਉਸ ਤੋਂ ਬਾਅਦ ਟਾਈਮ ਟੱਪਿਆ, ਸਬ ਕਮੇਟੀ ਬਣ ਗਈ, ਇੱਕ ਸਬ ਕਮੇਟੀ ਨੇ ਲਗਾਤਾਰ 2-3 ਮੀਟਿੰਗਾਂ ਵੀ ਕੀਤੀਆਂ ਤੇ ਇੱਕ ਆਸ ਜਾਗੀ ਸੀ ਵੀ ਸ਼ਾਇਦ ਹੁਣ ਕੰਮ ਨਿਬੜਨ ਵਾਲਾ ਹੈ ਤੇ ਕਿਸੇ ਪਾਸੇ ਲੱਗਣ ਵਾਲੇ ਆ। ਪਰ ਜਿਹੜਾ ਕੱਲ ਬਿਆਨ ਆਇਆ ਉਹ ਬੜਾ ਬੇਸਲੈਸ ਤੇ ਬੜਾ ਹੀ ਬੇਤੁਕਾ ਬਿਆਨ ਹੈ ਵੀ 4-5 ਮਹੀਨੇ ਲੱਗਣਗੇ ਜੀ ਲੀਗਲ ਕੋਈ ਅੜਚਣਾ ਨੇ। ਕਿਸ ਤਰ੍ਹਾਂ ਦੀ ਲੀਗਲ ਅੜਚਣਾ ਨੇ, ਕੀ ਅੜਚਣਾ ਨੇ, ਉਹ ਕੁਛ ਨਹੀਂ ਦੱਸਿਆ ਜਾ ਰਿਹਾ। ਦੂਸਰੀ ਗੱਲ ਹੈ, ਸਿਰਫ ਇੱਕੋ ਹੀ ਗੱਲ ਕੀਤੀ ਜਾ ਰਹੀ ਜੀ ਉਮਾ ਦੇ ਵੀ ਕੇਸ ਅੜਚਣ ਹੈ, ਉਮਾ ਦੇ ਵੀ ਕੇਸ ਅੜਚਣ ਹੈ। ਕੀ ਜਦੋਂ 2018 ਵਿੱਚ ਪੰਜਾਬ ਦੀ ਸਰਕਾਰ ਨੇ, ਕਾਂਗਰਸ ਸਰਕਾਰ ਨੇ 8,686 ਅਧਿਆਪਕ ਬੀਤੇ ਸੀ, ਕੀ ਉਦੋਂ ਉਮਾ ਦੇ ਵੀ ਕਿਤੇ ਹੋਰ ਦੇਸ਼ ਚ ਚਲੀ ਗਈ ਸੀਗੀ? ਜਦੋਂ 2019 ਵਿੱਚ 550 ਦੇ ਕਰੀਬ ਨਰਸਾਂ ਪੱਕੇ ਕੀਤੇ ਸੀ, ਕੀ ਉਦੋਂ ਉਮਾ ਦੇ ਵੀ ਕਿਤੇ ਨਹੀਂ ਖੜੇ ਸੀ?
हिमाचल सरकार हर 6 महीने बाद 3 साल के मुलाजमान पक्का कर रही है कि उदो उमां दे भी किते नहीं है, तो सिर्फ भानेबाजी बनाई जा रही है, इस तो अलावा कुछ नहीं है। क्योंकि जिहड़ी सब कमेटी बनाई गई है जी जी उन्हें डाटा भी इकट्ठा कर लिया, उन्हें सलाह मशवरे भी कर ले, एजी पंजाब नाल मीटिंगां हो गईआं, चीफ सेक्रेटरी नाल जलाह साहब, जलाह साहब ये दसो, ये दसो सरकार सरकार के नुमाइंदे अक्सर ये कहिंदे ने कि कुछ अड़चणां ने जिन्हां दे विच कानूनी अड़चणां भी ने, जिन्हां दे विच उम्र दा रौला भी है, जिन्हां दे विच एक्सपीरियंस दा रौला भी है, जिन्हां दे विच नवीआं भर्तियां दा रौला भी है, भी ये सारा कुछ समेटण ते समां लग रहा है और हो सकदा कि ये किसी खास पासे सिर चढ़ भी ना सके। हरप्रीत जी, जिहड़े तुसीं सवाल कीते ने आपां उहनां दा वन बाय वन जवाब देने। पहली गल तां अड़िक्का कोई नहीं, अड़िक्का सिर्फ सोच दा है ते नीयत दा है। जे आपां गल करिए तां सरकार कह रही है भी उम्र हद उदों वेखी जांदी जदों कोई बंदा नौकरी चाहुंदा है। जदों असीं अज तों 10 साल 15 साल 20 साल पहलां नौकरी च लगे सीगे, उदों असीं आपणी उम्र हद दे विच ही नौकरी च आए होए हां। असीं सारे प्रोपर टैस्ट दे के पूरिया जो एक पैरामीटर हुंदा सरकारी नौकरी दा पूरा फॉलो करके नौकरी च आए होए हां। ਅਸੀਂ ਅੱਜ ਕਿਸੇ ਨਾ ਕਿਸੇ ਪੋਸਟ ਤੇ ਕੰਮ ਕਰ ਰਹੇ ਹਾਂ, ਮਤਲਬ 10 ਸਾਲਾਂ ਤੋਂ ਜੇ ਕੋਈ ਬੰਦਾ ਇੱਕ ਪੋਸਟ ਤੇ ਕੰਮ ਕਰ ਰਿਹਾ, ਦੈਟ ਮੀਨਸ ਉਸ ਪੋਸਟ ਦੀ ਲੋੜ ਹੈਗੀ ਤੇ ਉਹਦੇ ਲਗਾਤਾਰ ਕੰਮ ਚੱਲ ਰਿਹਾ। ਸੁਪਰੀਮ ਕੋਰਟ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜਾ ਬੰਦਾ 90 ਦਿਨ ਵੀ ਤੋਂ ਬਾਅਦ ਵੀ ਜੇ ਤੁਹਾਡੀ ਲਗਾਤਾਰ ਪੋਸਟ ਚੱਲ ਰਹੀ, ਦੈਟ ਮੀਨਸ ਤੁਹਾਨੂੰ ਉਸ ਬੰਦੇ ਦੀ ਲੋੜ ਹੈ। ਇੱਥੇ ਤਾਂ 90 ਦਿਨ ਛੱਡ ਕੇ 9-9 ਸਾਲ 10-10 ਸਾਲ ਹੋ ਗਏ, ਤਾਂ ਦੈਟ ਮੀਨਸ ਕੀ ਹੋਇਆ, ਅਸੀਂ ਯਾਰੀ ਸ਼ਰਤਾਂ ਪੂਰੀਆਂ ਕਰਦੇ ਹਾਂ, ਭਰਤੀ ਸਮੇਂ ਸਾਡੀਆਂ ਉਮਰਾਂ ਠੀਕ ਸੀਗੀਆਂ, ਅਸੀਂ ਯਾਰੀ ਕਿਸੇ ਨਾ ਕਿਸੇ ਸੀਟ ਤੇ ਕੰਮ ਕਰ ਰਹੇ ਹਾਂ, ਸਾਡਾ ਕੋਈ ਪ੍ਰਮੋਸ਼ਨ ਦੀ ਲੋੜ ਨਹੀਂ ਕਿਉਂਕਿ ਅਸੀਂ ਤਾਂ ਪਹਿਲਾਂ ਹੀ 10-10, 20-20 ਸਾਲਾਂ ਤੋਂ ਕੰਮ ਕਰ ਰਹੇ ਹਾਂ। ਦੂਜੀ ਗੱਲ ਹੈ, ਅਸੀਂ ਤਨਖਾਹਾਂ ਲੈ ਰਹੇ ਹਾਂ ਸਰਕਾਰੀ ਖਜ਼ਾਨੇ ਚੋਂ ਲੈ ਰਹੇ ਹਾਂ, ਜੀ, ਤਾਂ ਨਾ ਹੀ ਅਸੀਂ ਸਰਕਾਰਾਂ ਦੇ ਭਾਰ ਪਾਣਾ ਹੈ। ਭਾਰ ਜਿਹੜੇ ਪੈਣੇ ਨੇ ਉਹ ਸਰਕਾਰਾਂ ਦਾ ਜਿਹੜਾ 3 ਸਾਲ ਦਾ ਮਾਰੂ ਕਾਨੂੰਨ ਹੈ ਪ੍ਰਮੋਸ਼ਨ ਦਾ, ਉਸ ਤੋਂ ਬਾਅਦ ਦੀ ਗੱਲ ਹੈ। ਦੂਜੀ ਗੱਲ ਇਹ ਹੈਗੀ ਹੈ, ਜਿਹੜੀ ਗੱਲ ਸਿਰਫ ਇੱਕੋ ਵਾਰ ਵਾਰ ਰਿਪੀਟ ਕੀਤੀ ਜਾ ਰਹੀ, ਕਾਨੂੰਨੀ ਅੜਚਣ ਹੈ, ਕਾਨੂੰਨੀ ਅੜਚਣ ਹੈ, ਕਾਨੂੰਨੀ ਅੜਚਣ ਹੈ। ਉਮਾ ਦੇਵੀ ਕੇਸ ਜਦੋਂ ਜਜਮੈਂਟ ਆਈ ਸੀਗੀ ਜੀ, ਉਦੋਂ ਉਮਾ ਦੇਵੀ ਕੇਸ 'ਚ ਇਹ ਪ੍ਰੀਵਿਊ ਸੀਗਾ ਵੀ ਕੁਝ ਬੰਦੇ ਜਿਹੜੇ ਕਿ ਪ੍ਰੋਪਰ ਚੈਨਲ ਨਹੀਂ ਸੀਗੇ ਉਹਨਾਂ ਨੂੰ ਰੈਗੂਲਰ ਕਰਨ ਦੀ ਆਈ ਸੀ। ਉਦੋਂ ਉਸ ਕੇਸ 'ਚ ਕਿਹਾ ਗਿਆ ਸੀਗਾ ਵੀ ਇਹਨਾਂ ਨੂੰ 10 ਸਾਲ ਇੱਕ ਲੰਮਾ ਸਮਾਂ ਹੋ ਗਿਆ, ਇਹਨਾਂ ਦੇ ਐਕਸਪੀਰੀਅੰਸ ਨੂੰ ਵੇਖਦੇ ਹੋਏ ਇਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ। ਉਮਾ ਦੇਵੀ ਕੇਸ 'ਚ ਇੱਕ ਜਿਹੜੀ ਨਟਸ਼ੈਲ ਚੀਜ਼ ਹੈ, ਜੀ, ਉਮਾ ਦੇਵੀ ਇਹ ਕੇਸ ਕਹਿੰਦਾ ਵੀ ਤੁਸੀਂ ਇਲੀਗਲ ਬੰਦਾ ਰੈਗੂਲਰ ਨਹੀਂ ਕਰਨਾ, ਇਰੈਗੂਲਰ ਵੀ ਕਰ ਸਕਦੇ ਹੋ, ਇਲੀਗਲ ਨਹੀਂ ਕਰਨਾ, ਇਰੈਗੂਲਰ ਕਰ ਸਕਦੇ ਹੋ। ਤਾਂ ਇਸ ਕਰਕੇ ਉਮਾ ਦੇਵੀ ਕੇਸ ਵੀ ਪ੍ਰੋਪਰ ਚੈਨਲ ਬੰਦਿਆਂ ਦੇ ਕੇਸ 'ਚ 1% ਵੀ ਨਹੀਂ ਉਦਾਹਰਨ ਹੈਗੀ ਹੈ, ਜੇ ਕਰਨਾ ਚਾਹੁੰਦੇ ਹੋ ਹੋ ਸਕਦਾ, ਇਹ ਬਹਾਨਾ ਲੱਗ ਰਿਹਾ ਤੁਹਾਨੂੰ। ਠੀਕ ਹੈ, ਸੁਖਜੀਤ ਹੋਰਾਂ ਕੋਲ ਚੱਲਦੇ ਹਾਂ। ਸੁਖਜੀਤ ਕੰਬੋਜ ਵੀ ਸਾਡੇ ਨਾਲ ਜੁੜੇ ਹੋਏ ਨੇ। ਸੁਖਜੀਤ ਜੀ, ਤੁਸੀਂ ਆਪਣੀ ਸਮੱਸਿਆ ਦੱਸੋ, ਕਿਉਂਕਿ ਲੰਬੇ ਸਮੇਂ ਤੋਂ ਤੁਹਾਡੀਆਂ ਵੀ ਮੰਗਾਂ ਚੱਲ ਰਹੀਆਂ। ਮੈਨੂੰ ਯਾਦ ਹੈ ਕਿ ਭਾਵੇਂ ਖਰੜ ਦਾ ਪੁੱਲ ਹੋਵੇ, ਉੱਥੇ ਕਦੇ ਧਰਨਾ ਲੱਗਦਾ, ਕਦੇ ਹਸਪਤਾਲਾਂ ਦੇ ਬਾਹਰ ਧਰਨਾ ਲਾਇਆ ਜਾਂਦਾ ਨਰਸਾਂ ਵੱਲੋਂ। ਇਹ ਪੂਰਾ ਮਸਲਾ ਹੈ ਕੀ ਹੈ ਤੁਹਾਡਾ? ਕਿਉਂਕਿ ਬੜੇ ਸਾਰੇ ਲੋਕ ਕਹਿੰਦੇ ਨੇ ਕਿ ਜਦੋਂ NHM ਵਰਕਰਾਂ ਦੀ ਭਰਤੀ ਹੋਈ ਸੀ, ਇਹ ਕਹਿ ਕੇ ਤਾਂ ਭਰਤੀ ਹੋਈ ਨਹੀਂ ਸੀ ਕਿ ਕਦੇ ਉਹਨਾਂ ਨੂੰ ਰੈਗੂਲਰ ਕੀਤਾ ਜਾਏਗਾ, ਇਹ ਕਹਿ ਕੇ ਭਰਤੀ ਕੀਤੀ ਗਈ ਸੀ ਕਿ ਇਹ ਮੁਸੀਬਤ ਦੀ ਘੜੀ ਦੇ ਵਿੱਚ ਤੁਹਾਡਾ ਸਹਿਯੋਗ ਲਿਆ ਜਾ ਰਿਹਾ, ਔਰ ਜਿੰਨਾ ਸਹਿਯੋਗ ਲਿਆ ਗਿਆ ਬਣਦੀ ਤਨਖਾਹ ਦੇ ਦਿੱਤੀ ਗਈ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ, ਸਾਨੂੰ PTC ਦੇ ਮੰਚ ਤੇ ਆਪਣੀ ਗੱਲ ਰੱਖਣ ਦਾ। ਜੀ, ਸਾਡੇ ਸਿਹਤ ਵਿਭਾਗ ਦੇ ਵਿੱਚ ਤਕਰੀਬਨ ਨੈਸ਼ਨਲ ਹੈਲਥ ਮਿਸ਼ਨ, ਜਿਹਨੂੰ ਰਾਸ਼ਟਰੀ ਸਿਹਤ ਮਿਸ਼ਨ ਕਿਹਾ ਜਾਂਦਾ, ਜੀ, 2006 ਤੋਂ ਲੈ ਕੇ ਹੁਣ ਤੱਕ ਅਸੀਂ ਆਪਣੀਆਂ ਸੇਵਾਵਾਂ ਜਿਹੜੀਆਂ ਨਿਰੰਤਰ ਦੇ ਰਹੇ ਹਾਂ। 10,000 ਦੇ ਕਰੀਬ ਸਾਡੇ ਮੁਲਾਜ਼ਮ, 60 ਦੇ ਕਰੀਬ ਜਿਹੜੇ ਵੱਖਰੇ ਵੱਖਰੇ ਕੇਡਰ ਨੇ, ਜਿਹਦੇ ਵਿੱਚ ਡਾਕਟਰਸ ਨੇ, ਸਟਾਫ ਨਰਸਿਸ ਨੇ, AMOs ਨੇ, BMS ਡਾਕਟਰ ਨੇ, ਪੈਰਾਮੈਡੀਕਲ ਸਟਾਫ ਹੈ ਸਾਰਾ, ਔਰ ਐਡਮਿਨਿਸਟ੍ਰੇਟਿਵ ਸਟਾਫ ਹੈ, ਵੱਖਰੀਆਂ ਵੱਖਰੀਆਂ ਪੋਸਟਾਂ 'ਤੇ ਕੰਮ ਕਰ ਰਿਹਾ। ਜੇਕਰ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਸਿਰਫ ਇਹਨਾਂ ਨੂੰ ਪੋਸਟਿੰਗ ਇਸ ਲਈ ਦਿੱਤੀ ਸੀ ਕਿ ਉਹ ਹਾਲੀਆ ਘੜੀ ਜ਼ਰੂਰਤ ਸੀ, ਤਾਂ ਮੈਂ ਇੱਕ ਅੰਕੜਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਸਰਕਾਰ ਨੇ ਆਪਦੀ ਪਿੱਠ ਬੜੀ ਵਾਰ ਇਸ NHM ਦੇ ਸਿਰ 'ਤੇ ਥਾਪਤ ਪਾਈ ਹੈ। ਜਦੋਂ ਗਵਰਨਮੈਂਟ ਆਫ ਇੰਡੀਆ ਤੋਂ ਜੱਚਾ ਬੱਚਾ ਮੌਤ ਦਰ ਜਿਹੜੀ ਹੈ ਪੰਜਾਬ ਦੇ ਵਿੱਚ ਰਿਕਾਰਡ ਘਟਾਈ ਗਈ ਸੀ, ਉਸ ਤੋਂ ਉਹਦੇ ਐਵਜ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੂੰ ਬਹੁਤ ਮੋਹਰੀ ਸੂਬਿਆਂ ਦੇ ਵਿੱਚ ਕਤਾਰ ਦੇ ਵਿੱਚ ਲਿਆ ਕੇ NHM ਨੇ ਖੜਾ ਕੀਤਾ, ਉਹ ਪੰਜਾਬ ਦੇ ਜੁਝਾਰੂ ਵਰਕਰ ਸੀ। ਦੂਜੀ ਗੱਲ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨੇ ਵੀ NHM ਦੇ ਵਿੱਚ ਇਸ ਟਾਈਮ ਮੁਲਾਜ਼ਮ ਕੰਮ ਕਰ ਰਹੇ ਨੇ ਪਿਛਲੇ 14-15 ਸਾਲਾਂ ਤੋਂ ਨਿਗੂਣੀਆਂ ਤਨਖਾਹਾਂ 'ਤੇ, ਉਹਨਾਂ NHM ਮੁਲਾਜ਼ਮਾਂ ਨੇ ਕਰੋਨਾ ਦੇ ਘੜੀ ਦੇ ਵਿੱਚ ਸਭ ਨੇ ਦੇਖਿਆ ਕਿ ਕਿਸ ਤਰ੍ਹਾਂ ਆਪਣੀ ਜਾਨ ਤਲੀ 'ਤੇ ਧਰ ਕੇ ਜਿਹੜੀ ਇਹ ਲੋਕਾਂ ਦੀ ਸੇਵਾ ਕੀਤੀ ਹੈ। ਔਰ ਜੇ ਸਰਕਾਰ ਇਹ ਗੱਲ ਦਾ ਹਵਾਲਾ ਵਾਰ ਵਾਰ ਦਿੰਦੀ ਹੈ ਕਿ ਵੀ ਜੀ ਸਾਨੂੰ ਇਹਨਾਂ ਦੀ ਸਿਰਫ
टाइम बीइंग जरूरत है, तो फिर हर बार हर साल जिड़ा इन मुलाजमान का कॉन्ट्रैक्टर रिन्यू क्यों किया जाता, क्यों सरकार एडी डिपेंडेंसी है इन मुलाजमान से कि इन मुलाजमान को रेगुलर मुलाजमान तो वध के कितने काम लिया जाता है, हर हर ड्यूटी जी इन्होंने को वध के सुजीत करवाई जी, एक जाती गल, है। एक गल बड़ी उस क्लियर करनी जरूरी है, पंजाब के लोगों को भी पता लगे तुसी मुलाजम किस दे हो, तुसी केंद्र सरकार के मुलाजम हो या तुसी पंजाब सरकार के मुलाजम हो, क्योंकि NHM जिहड़े मुलाजम ने आम तौर पर मनाया जाता है कि केंद्र दे, केंद्र की स्कीम के तहत तुसी काम कर रहे हो, थोड़ी तनखाह केंद्र वालों आनी चाहिए है, तुसी स्टेट के मुलाजम हो या केंद्र के मुलाजम हो। हरप्रीत जी, मैं एक गल बड़े चंगी तरह क्लीयर कर देना चाहुंदा तुहाडे दर्शकों नूं भी और सारे पंजाब दे लोकां नूं कि इह सेहत विभाग पंजाब दे ही मुलाजम ने, राष्ट्रीय सेहत मिशन एक गौरमेंट ऑफ इंडिया दा एक चलाया होया मिशन है जिहड़ा कि सारे इंडिया दे विच लागू हुंदा है, उहदे तहत एक PIP दा एक प्रोसैस हुंदा, प्रोग्राम इंप्लीमेंटेशन प्लान, जिहदे विच जो पंजाब सरकार आपदे वल्लों एक प्रेजेंटेशन बना के भेजदी है अपनी जरूरतों के मुताबिक अपने HR के मुताबिक, क्योंकि देखो भर्ती साड़ी गवर्नमेंट ऑफ इंडिया ने नहीं की, भर्ती जी हुई है साड़ी पंजाब गवर्नमेंट ने की है, साड़ी क्वालिफिकेशन के अकॉर्डिंगली प्रॉपर रिक्रूटमेंट एडवर्टीजमेंट के नाल लिखती टेस्ट के नाल इंटरव्यू के नाल मैरिट बेस से की गई है, वो पंजाब सरकार ने की है, ये सेंटर का कुछ नहीं है इशू। असी 2015 की स्ट्राइक के तकरीबन 1400 साड़िया NM भैणा दी पोस्टा जिहड़ियां गवर्नमेंट ऑफ इंडिया तो सेंक्शन करवा के लियाए थे कि जी इन्हां नूं रेगुलर कर दिओ, गवर्नमेंट ऑफ इंडिया कहती जो असं फंड देने तैयार हाँ तो रेगुलर करन दे विच दिक्कत की है, गल उ आ जाती जिदा जलाहा जी ने बड़ी चंगी तरह दस्या है कि नीयत ते नीति दो चीज़ां हुंदियां ने, जे सरकार की नीयत ते नीति होवे पक्के करने की तो ये कोई कानूनी अड़चन नहीं है, यह सिर्फ तो सिर्फ एक शगुफा है। हुण उदाहरण के तौर पर एक गल तुसी मैं तुहाडे कोल पुछना चाहांगा, सानू यही गल क्लीयर कर देवे सरकार कि 36,000 मुलाजम है किहड़े है, किसी नूं भी किसी विभाग नूं भी यह गल नहीं क्लीयर हजे तक कि 36,000 मुलाजमान दे विच किहड़े किहड़े मुलाजम है वह कवर किए जा रहे हैं, तो किहड़े विचारियां दे फिर हत्थ खाली दे खाली रह जाणगे, क्योंकि क्योंकि एक अंदाजे के मुताबिक जे ओवरऑल पूरे पंजाब की गल की जाए तो लगभग 2.25 लाख मुलाजम अजिहे ने जिहड़े ठेके ते काम करते हैं जिहड़े कच्चे ने, वो सारयां दे विचों 36,000 मुलाजम जिहड़े पक्के किए जाने चाहिए ने, जिहदे वड्डे वड्डे पोस्टर लग चुके हैं, पर वो 36,000 मुलाजम कौन ने, किहड़े किहड़े कैटेगरी दे आंदे ने, वह हले तक नहीं पता लग सकिया, ना चन्नी सरकार दस पाई ना भगवंत मान की सरकार हले तक दस पा रही है कि वह 36,000 मुलाजम ने वह कौन ने। साडा होर भी मेहमान मौजूद ने, नीरज यादव होरा कोल चलदे आ। नीरज, मैं थोड़े तो समझना चाहना क्योंकि ETT अध्यापकों का मसला लंबे समय तो फसया होया, अदालतों के भी थोड़ा मसला फस रहा, 2364 ते 2364 अध्यापकों की भर्ती के 2 साल तो कोर्ट के मसले पेंडिंग पे ने, हुण इहदे विच सरकार की कर सकती है, सरकार कहती है कि कोर्ट के मसला फसया होया, चुनौती दी जाती है किसी भी असामी नूं, तो इहदे विच हुण सरकार की कर सकती है। सब तो पहला धन्यवाद तुहाडा कि मैनूं इस चर्चा दे विच शामिल कीता जी। जिहड़ी गल कर रहे असीं कि भर्तियां जिहड़ियां कोर्ट दे विच फसदियां जी, सरकार जिहड़ी है तुसीं गल कीती 2364 दी जां गल कर लईए 6635 दी जी, सरकार चाहे जिन्नियां भी भर्तियां पहलां भी होईयां ने, सरकार चाहे तां कोर्ट दे विच एफिडेविट दे के भी सानूं अध्यापकां दी जरूरत है, असीं अध्यापक रखना चाहुंदे आ, जो कोर्ट दा फैसला होएगा असीं उस हिसाब नाल बायपास करन ते लागू कर देवांगे। 2364 भर्तियां जिहड़ियां लगातार डिपार्टमेंट्स कर रहे हैं, सरकार की नीयत ते अधिकारियों की नीयत दोनों की खोट होने करके जान बुझ के भर्तियां कोई ना कोई लूपान छड्डा जाना जिहड़ा कोर्ट च अड़ जाए, जिंदे ते सरकार प्रचार कर सके कि असीं तां पोस्टां कट्टियां सी पर कोर्ट ने जाके ये काम जिहड़ा खराब कर दिता है। ये वोटां दा काम जिहड़ा है उहदे इस दा नुकसान जिहड़ा मेन हो रहा है वह जिथे बेरोजगार अध्यापकां नूं हो रहा है, उस तों वध जिहड़ा नुकसान हो रहा है वह पंजाब के गरीब बच्चों का हो रहा है जिहड़े रुड़ रहे हैं पढ़ाई तों। ਤੁਸੀਂ ਵੇਖੋਗੇ ਕਿ ਨੈਸ ਦਾ ਸਰਵੇ ਹੋਇਆ, ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਹੈ ਪੰਜਾਬ ਦੇ ਵਿੱਚ, ਪ੍ਰਾਇਮਰੀ ਦੇ ਵਿੱਚ 7 ਕਲਾਸਾਂ ਚੱਲ ਰਹੀ ਹੈ ਤੇ ਇੱਕ ਇੱਕ ਦੋ ਦੋ ਅਧਿਆਪਕ ਉਹ 7 ਕਲਾਸਾਂ ਚਲਾ ਰਹੇ ਦੇ ਬਾਵਜੂਦ, ਇੰਨੀ ਘਾਟ ਹੋਣ ਦੇ ਬਾਵਜੂਦ ਅਸੀਂ ਨੈਸ਼ਨਲ ਸਰਵੇ ਦੇ ਵਿੱਚ ਪੰਜਾਬ 'ਚ ਪਹਿਲੇ ਨੰਬਰ 'ਤੇ ਆਏ ਹਾਂ ਜੀ, ਤੇ ਸਰਕਾਰ ਕੀ ਕਰ ਰਹੀ ਹੈ ਅਧਿਆਪਕਾਂ ਨੂੰ ਦਿੱਲੀ ਲੈ ਕੇ ਜਾ ਰਹੀ ਹੈ ਨੰਬਰ 1 ਤੇ ਪੰਜਾਬ ਆਇਆ, ਚਾਹੀਦਾ ਹੈ ਕਿ ਦਿੱਲੀ ਦੇ ਅਧਿਆਪਕ ਆ ਕੇ ਪੰਜਾਬ 'ਚ ਵੇਖਣ ਕਿ ਘਾਟਾਂ ਹੋਣ ਦੇ ਬਾਵਜੂਦ ਪੰਜਾਬ ਦੇ ਅਧਿਆਪਕਾਂ ਨੇ ਕਿਵੇਂ ਜਿਹੜੇ ਬੱਚਿਆਂ ਨੂੰ ਪੜ੍ਹਾ ਕੇ ਨੰਬਰ 1 'ਤੇ ਲਿਆਂਦਾ ਹੈ, ਇਹ ਸਰਕਾਰਾਂ ਦੀ ਕੋਟਾ ਨੇ। ਜਿਹੜੀਆਂ ਹੁਣ ਆਪਾਂ ਪੋਸਟਾਂ ਦੀ ਗੱਲ ਕਰ ਰਹੇ ਹਾਂ, 4061 ਮਾਸਟਰ ਕੇਡਰ ਦੀ ਪੋਸਟਾਂ 6 ਮਹੀਨੇ ਤੋਂ ਨਿਕਲੀਆਂ ਹੋਈਆਂ, ਉਹਦਾ ਹੁਣ ਮਤਾ ਪੇਪਰ ਹੋ ਰਿਹਾ,
8893 ਜਿਹੜੀਆਂ ਪ੍ਰੀ ਪ੍ਰਾਇਮਰੀ ਦੀ ਪੋਸਟਾਂ ਆ ਉਹ 3 ਵਾਰੀ ਨਿਕਲ ਕੇ ਰੱਦ ਹੋ ਚੁੱਕੀਆਂ ਉਹ ਨਹੀਂ ਹਲੇ ਤੱਕ ਹੋਈਆਂ 5893 6 ਮਹੀਨੇ ਤੋਂ ਜਾਣ ਲੱਗੇ ਕਿੰਨੀ ਸਰਕਾਰ ਇੱਕ ਲੋਲੀਪੌਪ ਕੱਢ ਗਈ ਕੀ ਅਸੀਂ ਪੋਸਟਾਂ ਈਟੀ ਦੀਆਂ ਕੱਢਤੀਆਂ ਪਰ ਹਲੇ ਤੱਕ ਨਵੀਂ ਸਰਕਾਰ ਬਣਨ ਦੇ ਬਾਵਜੂਦ ਹਲੇ ਤੱਕ ਉਹ ਪੋਰਟਲ ਓਪਨ ਨਹੀਂ ਹੋਇਆ ਕਿ ਉਹਨਾਂ ਨੂੰ ਅਪਲਾਈ ਕਰਨੀ ਕਰ ਸਕਦੇ ਯਾਦਵ ਸਾਹਿਬ ਇੱਕ ਗੱਲ ਦੱਸੋ ਜਿਹੜੀ ਸਬ ਕਮੇਟੀ ਬਣਾਈ ਗਈ ਹੈ ਇਸ ਪੂਰੇ ਮਸਲੇ ਤੇ ਇਸ ਪੂਰੇ ਮਸਲੇ ਤੇ ਕਹਿੰਦੇ ਨੇ ਜੀ ਅਸੀਂ ਕਮੇਟੀ ਬਣਾ ਦਿੱਤੀ ਉਹ ਕਮੇਟੀ ਵਿਚਾਰ ਵਟਾਂਦਰਾ ਕਰ ਰਹੀ ਹੈ ਵੱਖ-ਵੱਖ ਜਥੇਬੰਦੀਆਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ ਉਹ ਕਮੇਟੀ ਕਿਸੇ ਸਿਰੇ ਤੇ ਕਿਉਂ ਨਹੀਂ ਪਹੁੰਚ ਪਾ ਰਹੀ ਕਿਉਂ ਅਜਿਹੀਆਂ ਅੜਚਨਾਂ ਨੇ ਜਿਵੇਂ ਸਰਕਾਰ ਕਹਿੰਦੀ ਹਲੇ ਵੀ 4-5 ਮਹੀਨੇ ਲੱਗਣਗੇ ਕਿਹੜੀ ਅਜਿਹੀ ਅੜਚਨ ਤੁਹਾਨੂੰ ਨਜ਼ਰ ਆਉਂਦੀ ਹੈ ਜਿਸ ਕਰਕੇ ਸਰਕਾਰ ਇਹ ਫੈਸਲਾ ਨਹੀਂ ਲੈ ਪਾ ਰਹੀ ਸਰ ਮੇਰੇ ਸਾਥੀ ਹੁਣੇ ਦੱਸ ਕੇ ਗਏ ਆ ਕਿ ਪਹਿਲਾਂ ਤਾਂ ਸਾਨੂੰ ਇਹ ਕਲੀਅਰ ਨਹੀਂ ਹੋ ਰਿਹਾ ਉਹ 36,000 ਮੁਲਾਜ਼ਮ ਹੈ ਕਿਹੜਾ ਜਦੋਂ ਇਹ ਕਲੀਅਰ ਹੋ ਗਿਆ ਕਿ 36,000 ਮੁਲਾਜ਼ਮ ਕਿਹੜਾ ਤੇ ਉਹ ਉਹਦੇ 'ਚ ਕਿਹੜੀ ਕਾਨੂੰਨੀ ਅੜਚਨਾ ਜਦ ਤੱਕ ਸਰਕਾਰ ਉਹ ਚੀਜ਼ ਨੂੰ ਜਨਰਲਾਈਜ਼ ਨਹੀਂ ਕਰਦੀ ਇੱਕ ਸਿਰਫ ਵੋਟਾਂ ਦੇ ਕੰਮ ਦੇ ਵਿੱਚ ਫਸਾਇਆ ਇੱਕ ਪਾਸੇ ਸਿੱਖਿਆ ਮੰਤਰੀ ਸਾਹਿਬ ਬਿਆਨ ਦਿੰਦੇ ਨੇ ਕਿ ਅਸੀਂ 15 ਅਗਸਤ ਨੂੰ ਜੀ ਪੱਕੇ ਕਰਨੇ ਕੱਚੇ ਅਧਿਆਪਕਾਂ ਨੂੰ ਜੀ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਕਹਿੰਦੇ ਸਾਨੂੰ ਹਲੇ ਸਮਾਂ ਚਾਹੀਦਾ ਇਹ ਸਰਕਾਰ ਦੀ ਨੀਤ ਦੇ ਵਿੱਚ ਖੋਟ ਹੈ ਇਹ ਕੋਈ 36,000 ਮੁਲਾਜ਼ਮਾਂ ਨੂੰ ਪੱਕੇ ਕਰਨ ਨੂੰ ਮੈਂ ਤੁਹਾਡਾ ਧਿਆਨ ਥੋੜਾ ਪਿੱਛੇ ਲਿਜਾਣਾ ਚਾਹਾਂਗਾ ਅਕਾਲੀ ਸਰਕਾਰ ਵੇਲੇ ਜਦੋਂ 36,000 ਮੁਲਾਜ਼ਮ ਪੱਕੇ ਕਰਨ ਨੂੰ ਐਕਟ ਬਣਿਆ ਉਹਨਾਂ ਨੇ ਉਹਦੇ ਤੇ 3 ਸਾਲ ਦੀ ਸ਼ਰਤ ਰੱਖੀ ਕਿ 3 ਸਾਲ ਜਿਹੜਾ ਬੰਦਾ ਕੱਚੇ ਦੇ ਅਧਿਆਪਕ ਕੱਚੇ ਮੁਲਾਜ਼ਮ ਤੌਰ ਤੇ ਕੰਮ ਕਰ ਚੁੱਕਿਆ ਉਹ ਕੰਸੀਡਰ ਹੋਵੇਗਾ ਪੱਕੇ ਹੋਣ ਲਈ ਕਾਂਗਰਸ ਸਰਕਾਰ ਉਹਦੇ ਤੋਂ ਗਾਂਹ ਨਿਕਲਦੇ ਹੋਏ ਉਹਨੂੰ 3 ਸਾਲ ਦੀ ਸ਼ਰਤ ਨੂੰ 10 ਸਾਲ ਤੇ ਲੈ ਗਈ ਉਹਦੇ ਤੋਂ ਬਾਅਦ ਹੁਣ ਸਾਡੀ ਨਵੀਂ ਸਰਕਾਰ ਆਈ ਹੈ ਇਹ 10 ਸਾਲ ਤਾਂ ਰੱਖਣਾ ਚਾਹੁੰਦੀ ਹੈ ਪਰ ਨਾਲ ਦੀ ਨਾਲ ਕਹਿੰਦੀ ਕਾਨੂੰਨੀ ਅੜਚਨਾ ਪੋਸਟਾਂ ਨਹੀਂ ਹੈਗੀਆਂ ਜਾਂ ਇਹ ਪ੍ਰੋਪਰ ਚੈਨਲ ਤੋਂ ਨਹੀਂ ਆਏ ਜਿਵੇਂ ਖਾਸ ਕਰਕੇ ਕੱਚੇ ਅਧਿਆਪਕ ਜੀ ਕੱਚੇ ਅਧਿਆਪਕਾਂ ਦੇ ਵਿੱਚ ਜਿਹੜਾ ਉਮਾ ਦੇ ਵੀ ਵਾਲਾ ਮੇਰਾ ਸਾਥੀ ਗੁਲਾਹਾ ਦੱਸ ਕੇ ਗਿਆ ਸਾਰਾ ਕੁਝ ਕੀ ਪ੍ਰੋਬਲਮ ਹੈ ਉਹਦੇ ਵਿੱਚ ਇੱਕ ਲਾਈਨ ਕਲੀਅਰ ਕੱਟ ਲਿਖੀ ਹੈ ਲਾਸਟ ਦੇ ਵਿੱਚ ਡਿਸੀਜਨ ਦੇ ਕਿ ਸਰਕਾਰ ਚਾਹੇ ਤਾਂ ਇਹਨਾਂ ਕੱਚੇ ਮੁਲਾਜ਼ਮਾਂ ਨੂੰ ਇੱਕ ਟਰਮ ਮੌਕਾ ਦੇਣ ਦੇ ਹੋਏ ਪੱਕੇ ਕਰ ਸਕਦੀ ਹੈ ਨਾਲ ਦੀ ਨਾਲ ਅੱਗੇ ਤੋਂ ਕਿਸੇ ਵੀ ਕੱਚੇ ਅਧਿਆਪਕ ਦੀ ਭਰਤੀ ਕਿਸੇ ਮਹਿਕਮੇ ਵਿੱਚ ਨਹੀਂ ਕੀਤੀ ਜਾਵੇਗੀ ਇਹ ਵੀ ਗਾਈਡਲਾਈਨ ਹੈ ਨਾਲ ਦੀ ਨਾਲ ਬਰਾਬਰ ਪੇ ਬਰਾਬਰ ਵਰਕ ਦਾ ਫੈਸਲਾ ਆਇਆ ਸਰਕਾਰ ਉਹ ਵੀ ਉਹ ਲਾਗੂ ਕਰ ਦੇਵੇ ਫਿਰ ਉਹ ਤਾਂ ਲਾਗੂ ਨਹੀਂ ਕਰਦੀ ਸਰਕਾਰ ਉਮਰ ਦੇ ਵੀ ਤਾਂ ਬਹਾਨਾ ਲਾ ਕੇ 2000 ਸਰਕਾਰ ਨੇ ਦੱਸੇ 2002 ਤੋਂ ਲੈ ਕੇ 2022 ਤੱਕ ਕੀ ਇੱਕ ਵੀ ਕੱਚਾ ਮੁਲਾਜ਼ਮ ਪੱਕਾ ਨਹੀਂ ਹੋਇਆ ਉਮਰ ਦੇ ਵੀ ਕਰਕੇ पूरे मुल्क दे जिन्ने भी सरकारी अध्यापक ने उन्हां दे विचों कुछ चुनिंदे अध्यापक या प्रिंसीपल ने जिहड़े ओह पंजाब लियांदे जांदे समझाए जांदे कि किवें पंजाब पहले नंबर ते आया पर ओह उल्ट रिहा कि पंजाब दे अध्यापक दिल्ली लिजाए जा रहे हैं ये पढ़ाने ते सिखाने दे लई कि दिल्ली का जिहड़ा मॉडल है वह सीखो ते वह पंजाब च लागू करो देखो हरप्रीत जी तुहाडा धन्नवाद पीटीसी न्यूज़ दा जी जिहड़े अध्यापक साढ़े आ मान लो दिल्ली दे विच भेजे हुए आ उत्थे दा दिल्ली मॉडल सानू मान लो पंजाब दा मॉडल चाहिए सिक्ख्या दे विच जी दिल्ली का मॉडल बिल्कुल नहीं चाहिए साढ़े गले के फंदे वांग दिल्ली वाला मॉडल सिक्ख्या के रूप पाया जा रहा है ये कहने तो भाव आ भी अज भी जो अध्यापक आ दिल्ली के बैठे उ मॉडल देख जा रहे हैं नीरज यादव जी साडे दस के गए जिन्ना वधिया पंजाब का मॉडल आ जे पंजाब अध्यापक की जिहड़ी गिणती आ पूरी कर दी जाए अध्यापक तो जो गैर विद्यक काम ना ले जाएगा मॉडल कोई नहीं हो सकता सारे लोग अपने बच्चे ठा के जेडे सरकारी स्कूलों च लाने तैयार है पर सरकार ये चाहती है भी असं दिल्ली लागू करना वह तो भगवंत मान जी दे भी दिल्ली लागू करना चाहते हैं सिक्ख्या का ढांचा तो एक पासे आता मान लो अपने दिल्ली के अधिकारियों पंजाब दे विच लिया के सारी बागडोर जी सरकार की दिल्ली वांग सामभनी चाहते हैं ਤੁਸੀਂ ਦੇਖਦੇ ਆ ਵੀ ਅਸੀਂ ਸੋਚਦੇ ਆ ਵੀ ਸਿੱਖਿਆ ਦਾ ਮਾਡਲ ਜਿੰਨਾ ਵਧੀਆ ਪੰਜਾਬ ਦਾ ਹੋ ਸਕਦਾ ਉਹ ਕਿਤੇ ਦਾ ਨਹੀਂ ਹੋ ਸਕਦਾ ਬਿਸ਼ਰਤੇ ਕਿ ਇੱਥੇ ਦਾ ਢਾਂਚਾ ਜਿਹੜਾ ਉਹਦੇ ਵਿੱਚ ਥੋੜਾ ਜਿਹਾ ਸੁਧਾਰ ਕਰਨ ਦੀ ਲੋੜ ਆ ਅਧਿਆਪਕ ਜਿਹੜੇ ਆ ਕੱਚੇ ਆ ਉਹਨਾਂ ਨੂੰ ਪੱਕੇ ਕਰਨ ਦੀ ਲੋੜ ਆ ਔਰ ਜਿਹੜੇ ਗੈਰ ਵਿਦਿਅਕ ਕੰਮ ਆ ਉਹ ਜੇ ਨਾ ਲੈ ਜਾਣ ਅਧਿਆਪਕਾਂ ਤੋਂ ਔਰ ਵਧੀਆ ਤਰੀਕੇ ਨਾਲ ਪੜ੍ਹਾਈ ਹੋ ਸਕੇ ਢਾਂਚਾ ਬਹੁਤ ਵਧੀਆ ਆ ਪੰਜਾਬ ਦਾ ਇਹਨੂੰ ਲਾਗੂ ਕਰਨਾ ਬਣਦਾ ਨਾ ਕਿ ਦਿੱਲੀ ਦਾ ਢਾਂਚਾ ਥੋਪਣਾ ਬਣਦਾ ਕਰਨੈਲ ਸਿੰਘ ਜੀ ਹਾਲ ਹੀ ਦੇ ਵਿੱਚ ਜਿਹੜਾ ਸੰਗਰੂਰ ਦੇ ਵਿੱਚ ਹੋਇਆ ਲਾਠੀ ਚਾਰਜ ਹੋਇਆ ਜਿਹਦੇ ਵਿੱਚ ਦਸਤਾਰਾਂ ਉਤਰੀਆਂ ਕੱਪੜੇ ਫੱਟੇ ਚੁੰਨੀਆਂ ਲਾਈਆਂ ਗਈਆਂ ਇਹ ਸਾਰਾ ਕੁਛ ਜਿਹੜਾ ਕੁਛ ਹੋਇਆ ਇਹ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਭਗਵੰਤ ਮਾਨ ਜੀ ਹੋਰੀ ਇਹ ਕਹਿੰਦੇ ਹੁੰਦੇ ਸੀਗੇ ਕਿ ਸਾਡੀ ਸਰਕਾਰ ਆਉਣ 'ਤੇ
एक भी मुलाजम टैंकी नहीं चढ़न देना, एक भी मुलाजम का धरना नहीं लगन देना, किसी की दस्तार नहीं उतरन देनी, ये सारिया चीज़ा फिर क्यों हो रही ने? क्यों? क्योंकि वह भी कहें कि थोड़ा सबर तुम्हें भी रखना चाहिए, हमने तो सरकार बनी है, थोड़ा टाइम लगेगा सरकार को सोचने लिए समझने लिए, तुम्हें लगता कि तुम्हें भी थोड़ा जहा टाइम देना चाहिए, नहीं तो फिर इदा ही लाठीचार्ज होंगे रहने। देखो हरप्रीत जी, पहले भी मेरे साथियों ने कहता सरकार की नीयत जिहड़ी आ इच्छा शक्ति आ उहदे विच खोट आ, जिहड़े पहले कदम सरकार ने लै लए आ इहदा मतलब लोग उहनां ते विश्वास नहीं करदे। उह संगरूर दे लोकां ने चोणां विच भी दस दित्ता आ कि सरकार दे जिहड़े पहले कदम आ उहनूं लोक पसंद नहीं करदे। मान साहब वादा इह करके आए सी वी मैनूं मैनू सरकार बना दिओ, मैनू हरा पेन दे दिओ, तुहानू धरने लाउण दी लोड़ नहीं पाऊगी। पर हुण जदों सरकार बन गई आ, जिहड़े अध्यापक आ, जिहड़े मुलाजम आ, उह लगातार जिहड़े आ धरने लगा रहे आ, पर उहनां दी गल ही नहीं सुनी जा रही। उहनां दा पैनल जिहड़ियां मीटिंगां आ उह नहीं कीतियां जा रहीयां। तुसीं कच्चे मुलाजमां नूं पक्के करदा जिहड़ा एक्ट आ, पहला बादल साहब 2016 दे विच एम्पलाइज वेलफेयर एक्ट लेके आए, उदों मुलाजम रोले। उहदे तों बाद कैप्टन ते चन्नी साहब कंट्रैक्चुअल एम्पलाइज वेल 2020 लेके आए, उस वेले साडे मुलाजम रोले। साडे मुलाजमां दी गिणती 1,75,000 आ, ਉਹ 15 ਸਾਲਾਂ ਤੋਂ ਲਗਾਤਾਰ 36,000 ਮੁਲਾਜ਼ਮ ਪੱਕੇ ਕਰਦੇ, 36,000 ਮੁਲਾਜ਼ਮ ਪੱਕੇ ਕਰਦੇ, ਹਾਲੇ ਤੱਕ ਵੀ ਕਿਸੇ ਇੱਕ ਮੁਲਾਜ਼ਮ ਨੂੰ ਨਹੀਂ ਪਤਾ ਲੱਗਾ ਵੀ ਅਸੀਂ ਪੱਕੇ ਹੋ ਰਹੇ ਹਾਂ। ਤੁਹਾਨੂੰ ਮੈਂ ਇਹ ਦੱਸ ਦਿੰਦਾ ਸ਼ਰਤਾਂ ਜਿਹੜੀਆਂ ਆ ਇਸ ਬਿੱਲ ਦੇ ਵਿੱਚ ਇੰਨੀਆਂ ਔਖੀਆਂ ਔਖੀਆਂ ਆ। ਪਹਿਲੀ ਗੱਲ ਤਾਂ ਇਹ ਕਿਹਾ ਵੀ ਸਿਰਫ ਗਰੁੱਪ ਸੀ ਤੇ ਡੀ ਦੇ ਜਿਹੜੇ ਮੁਲਾਜ਼ਮ ਆ ਉਹ ਪੱਕੇ ਕਰਨੇ ਆ, ਏ ਤੇ ਬੀ ਦੇ ਕਿਉਂ ਨਹੀਂ ਕਰਨੇ ਵੀ? ਅਗਲੀ ਸ਼ਰਤ ਆ ਜਿਹੜੀ ਚੰਨੀ ਸਰਕਾਰ ਨੇ ਸ਼ਰਤ ਲਾਈ ਸੀ ਵੀ 10 ਸਾਲ ਦੀ ਸੇਵਾ ਨਿਯਮ ਹੋਣੇ ਚਾਹੀਦੇ ਆ, ਉਹ ਤੋਂ ਪਹਿਲਾਂ ਬਾਦਲ ਸਾਹਿਬ ਨੇ 3 ਸਾਲ ਦੀ ਸ਼ਰਤ ਲਾਈ ਸੀ। ਇਹ ਸਰਕਾਰ ਉਹਦੇ ਵਿੱਚ ਸੋਧ ਕਿਉਂ ਨਹੀਂ ਕਰਦੀ? 3 ਸਾਲ ਦੀ ਸੇਵਾ ਨਿਯਮ ਕਿਉਂ ਨਹੀਂ ਕਰਦੀ? ਤੀਜੀ ਇਹਨਾਂ ਨੇ ਸ਼ਰਤ ਲਾਈ ਆ ਵੀ ਇਸ਼ਤਿਹਾਰ ਰਾਹੀਂ ਜਿਹੜੀ ਆ ਉਹ ਭਰਤੀ ਪੱਕੀ ਹੋਣੀ ਚਾਹੀਦੀ ਆ। ਸਾਡੇ ਜਿਹੜੇ ਬਹੁਤ ਸਾਰੇ ਮੁਲਾਜ਼ਮ ਆ ਉਹ ਵਿਭਾਗਾਂ ਦੇ ਵਿੱਚ, ਕਾਰਪੋਰੇਸ਼ਨਾਂ ਦੇ ਵਿੱਚ, ਬੋਰਡਾਂ ਦੇ ਵਿੱਚ, ਜਾਂ ਠੇਕਾ ਭਰਤੀ ਆ, ਜਾਂ ਡੇਲੀ ਵੇਜ ਆ, ਜਾਂ ਆਊਟਸੋਰਸਿੰਗ ਰਾਹੀਂ ਆਏ ਹੋਏ ਆ, ਉਹਨਾਂ ਨੂੰ ਪੱਕੇ ਕਰਨ ਵਾਸਤੇ ਜਿਹੜੀਆਂ ਅੜਚਣਾਂ ਪਾਈਆਂ ਜਾ ਰਹੀਆਂ। ਔਰ ਪੁਰਾਣੇ ਸਮੇਂ ਵਿੱਚ ਜਿੰਨੀਆਂ ਵੀ ਵੈਕੈਂਸੀਆਂ ਖਾਲੀ ਹੁੰਦੀਆਂ ਰਹੀਆਂ ਉਹਨਾਂ ਨੂੰ ਨਾਲੋ ਨਾਲ ਖਤਮ ਕੀਤਾ ਜਾਂਦਾ ਰਿਹਾ ਆ। ਅਸੀਂ ਤਾਂ ਹੁਣ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੀਆਂ ਖਤਮ ਹੋਈਆਂ ਪੋਸਟਾਂ ਜਿੰਨਾ ਚਿਰ ਉਹ ਬਹਾਲ ਨਹੀਂ ਹੁੰਦੀਆਂ ਉਹਨਾਂ ਚਿਰ ਤਾਂ ਇਹ ਸਿਰਫ ਇੱਕ ਲਾਰਾ ਆ। ਅੱਗੇ ਆਪਾਂ ਗੱਲ ਕਰਦੇ ਹਾਂ ਵੀ ਭਗਵੰਤ ਮਾਨ ਜੀ ਸਮਾਂ ਮੰਗਦੇ ਆ ਵੀ ਮੈਨੂੰ 4 ਮਹੀਨੇ ਦੇ ਦਿਓ, 5 ਮਹੀਨੇ ਦੇ ਦਿਓ। ਤੁਸੀਂ ਇਹ ਸੋਚਦੇ ਹੋ ਜਿਹੜਾ ਬਜਟ ਆ ਉਹਦੇ ਵਿੱਚ ਸਿਰਫ 540 ਕਰੋੜ ਰੁਪਇਆ ਭਗਵੰਤ ਮਾਨ ਦੀ ਸਰਕਾਰ ਨੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਰੱਖਿਆ, ਇੰਨੇ ਨਾਲ ਤਾਂ ਮੁਲਾਜ਼ਮਾਂ ਦੇ 36,000 ਦੀ ਇੱਕ ਮਹੀਨੇ ਦੀ ਤਨਖਾਹ ਨਹੀਂ ਬਣਦੀ। ਜੀ ਬਿਲਕੁਲ ਲੱਗ ਗਿਆ ਕਿ 36,000 ਮੁਲਾਜ਼ਮ ਪੱਕੇ ਹੋ ਗਏ, ਕਿਉਂਕਿ ਚੰਨੀ ਸਾਹਿਬ ਨੇ ਜਦੋਂ ਸਰਕਾਰ ਦੇ ਵਿੱਚ ਸੀ ਉਦੋਂ ਉਹਨਾਂ ਨੇ ਕਿਹਾ 36,000 ਮੁਲਾਜ਼ਮ ਪੱਕੇ। ਇੱਧਰ ਦੀ ਸ਼ਬਦਾਵਲੀ ਸੁਣੋ, ਇੱਧਰ ਦੀ ਸ਼ਬਦਾਵਲੀ ਵੀ ਇਸੇ ਸਰਕਾਰ ਦੀ ਨਜ਼ਰ ਆਉਂਦੀ ਹੈ, ਵੱਡੇ ਵੱਡੇ ਪੋਸਟਰ ਲੱਗ ਜਾਂਦੇ ਨੇ 36,000 ਮੁਲਾਜ਼ਮ ਪੱਕੇ। ਨਾ ਅੱਗੇ ਲਿਖਿਆ ਜਾਂਦਾ ਪੱਕੇ ਕੀਤੇ ਜਾਣਗੇ, ਨਾ ਇਹ ਲਿਖਿਆ ਜਾਂਦਾ ਪੱਕੇ ਹੋ ਗਏ, ਨਾ ਇਹ ਲਿਖਿਆ ਜਾਂਦਾ ਪੱਕੇ ਕਦੋਂ ਕਰਾਂਗੇ, ਸਿਰਫ ਇਹ ਲਿਖਿਆ ਜਾਂਦਾ 36,000 ਮੁਲਾਜ਼ਮ ਪੱਕੇ, ਜਿਸ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਲੱਗਦਾ ਕਿ ਠੀਕ ਆ ਜੀ 4 ਮਹੀਨਿਆਂ ਦੇ ਵਿੱਚ ਇਹ ਸਰਕਾਰ ਨੇ 36,000 ਮੁਲਾਜ਼ਮ ਪੱਕੇ ਕਰ ਦਿੱਤੇ। ਤੁਹਾਨੂੰ ਇਹ ਲੱਗਦਾ ਕਿ ਇਹ ਸਰਾਸਰ ਅਪਮਾਨ ਨਹੀਂ ਲੱਗਦਾ ਜਾਂ ਮਖੌਲ ਨਹੀਂ ਲੱਗਦਾ ਕੱਚੇ ਮੁਲਾਜ਼ਮਾਂ ਦਾ? ਇਹ ਹੋਣਾ ਚਾਹੀਦਾ ਕਿ ਪਹਿਲਾਂ ਮੁਲਾਜ਼ਮ ਪੱਕੇ ਕਰੋ, ਉਸ ਤੋਂ ਬਾਅਦ ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਕਰਨੀ ਹੈ ਤਾਂ ਕਰੀ ਜਾਓ। ਹਰਪ੍ਰੀਤ ਜੀ, ਅਸੀਂ ਉਹ ਲੋਕ ਹਾਂ ਜਿਹੜੇ 3 ਵਾਰੀ ਪੱਕੇ ਹੋ ਚੁੱਕੇ ਹਾਂ ਪਰ ਹਾਲੇ ਵੀ ਪੱਕੇ ਨਹੀਂ ਹੈਗੇ। ਮਤਲਬ ਸਾਨੂੰ 2016 'ਚ ਸੁਖਬੀਰ ਬਾਦਲ ਨੇ ਪੱਕਾ ਕਰਤਾ ਸੀਗਾ, 2020 'ਚ ਚੰਨੀ ਸਾਹਿਬ ਨੇ ਪੱਕਾ ਕਰਤਾ ਸੀ, ਤੇ ਹੁਣ ਰੀਸੈਂਟਲੀ ਵਿਧਾਨ ਸਭਾ ਸੈਸ਼ਨ ਤੋਂ ਬਾਅਦ ਭਗਵੰਤ ਮਾਨ ਨੇ ਪੱਕਾ ਕਰ ਦਿੱਤਾ, ਪਰ ਅਸਲੀਅਤ ਅਸੀਂ ਪੱਕੇ ਨਹੀਂ ਹੈਗੇ। ਜਿਹੜੀ ਗੱਲ ਤੁਸੀਂ ਕਹੀ ਹੈ ਵੀ ਅਪਮਾਨ ਮਹਿਸੂਸ ਨਹੀਂ ਹੁੰਦਾ, ਇੱਕ ਬੜੀ ਵੱਡੀ ਹਰਾਸਮੈਂਟ ਹੈ, ਇੱਕ ਬੜਾ ਵੱਡਾ ਸ਼ੋਸ਼ਣ ਹੈ। ਭਗਵੰਤ ਮਾਨ ਖੁਦ ਚੰਨੀ ਸਾਹਿਬ ਕੋਲੋਂ ਮੰਗ ਕਰਦੇ ਸੀ ਵੀ ਮੈਨੂੰ 36,000 ਦੀ ਲਿਸਟ ਦਿਓ, ਮੈਂ ਤੁਹਾਡੇ ਕੋਲ ਸੀਐਮ ਹਾਊਸ ਆਣਾ। ਹਾਂ ਬਿਲਕੁਲ ਠੀਕ, ਠੀਕ ਹੈ ਨਾ? ਤਾਂ ਹੁਣ ਜੇ ਆਪਾਂ ਲਿਸਟਾਂ ਮੰਗੀਆਂ ਨੇ ਤਾਂ ਆਪਾਂ ਨੂੰ ਲਿਸਟਾਂ ਦੇਣੀਆਂ ਵੀ ਬਣਦੀਆਂ ਨੇ। ਦੂਜੀ ਗੱਲ ਹੈ, ਅਸੀਂ ਕਹਿੰਦੇ ਹਾਂ ਜਦੋਂ ਸਾਡੇ ਹੱਥ ਅਪਾਇੰਟਮੈਂਟ ਲੈਟਰ ਫੜਾਓਗੇ ਰੈਗੂਲਰ ਦਾ, ਉਹ ਸਾਡੀਆਂ ਫੋਟੋਆਂ ਬੋਰਡਾਂ ਤੇ ਲਾਓ ਵੀ ਆ ਪੱਕੇ ਕਰਤੇ, ਫਿਰ ਤਾਂ ਗੱਲ ਸਵਾਦ ਦੀ ਹੈ। ਤੁਸੀਂ ਆਦੀਆਂ ਫੋਟੋਆਂ ਲਾ ਕੇ ਕਹਿ ਦਿੰਦੇ ਹੋ 36,000 ਪੱਕੇ ਕਰਤੇ, ਪੱਕਾ ਕੋਈ ਹੋਇਆ ਨੀ, ਲੋਕੀ ਸਾਨੂੰ ਵਧਾਈਆਂ ਦਿੰਦੇ ਨੇ। ਜਦੋਂ ਸਾਨੂੰ ਲੋਕੀ ਵਧਾਈਆਂ ਦਿੰਦੇ ਨੇ ਤਾਂ ਸਾਨੂੰ ਇੰਨਾ ਦੁੱਖ ਲੱਗਦਾ ਕਿਉਂਕਿ ਸਾਡੇ ਤਾਂ ਪੱਲੇ ਕੁਛ ਪਿਆ ਨੀ ਹਾਲੇ ਤੱਕ। ਬਿਲਕੁਲ ਠੀਕ, ਸਾਡੇ ਤਾਂ ਹਾਲੇ ਤੱਕ ਚਾਕ ਲੱਗੀ ਹੋਈ ਵੀ ਹੋਣਾ ਕੀ ਹੈ ਸਾਡੇ ਨਾਲ, ਤਾਂ ਸਾਨੂੰ ਤਾਂ ਕੋਲੂ ਦਾ ਬੈਲ ਬਣਿਆ ਪਿਆ ਵੀ ਰਗੜੀ ਜਾਂਦੇ ਨੇ ਖਿੱਚੀ। ਜੁਲਾਹ ਸਾਹਿਬ, ਜੁਲਾਹ ਸਾਹਿਬ ਇੱਕ ਗੱਲ ਦੱਸੋ, ਜਿਹੜੀ ਸਰਕਾਰ ਲੌਜਿਕ ਦਿੰਦੀ ਹੈ
कि बहुत सारे मुलाजम ने जोड़े वो शर्तों पर पूरे नहीं उतरते, पक्का करने के लिए सानू कुछ शर्त रखनिया पड़िया ने, वो शर्तों पर तुम खरे नहीं उतरते, बहुत सारे मुलाजमान की एंट्री जी है वह बैकडोर एंट्री है, असं उन्होंने किमें पक्का कर दी। हरप्रीत जी मैं दस रहा कोरा झूठ है इस गल का, मैं तुम्हें दस रहा भी अज जे इन्ह की गल ही कर लें, जे 36,000 का आंकड़ा कढ़ते ने ना, इन्हों 35,000 बंदा प्रोपर टेस्ट दे के उस तो बाद डॉक्यूमेंट चेक करा के बकायदा मैरिट बन के उस तो बाद मेडिकल करा के लग्या होया। दूसरी गल है जिहड़ी गल कहिंदे ने जी प्रोपर चैनल भर्ती नहीं हैगे, तुसीं मैनूं एक गल दसो हरप्रीत जी, जी कि तुसी कदे बिना एंट्री दे सेक्रेटरी जा सकते हो पास बनवाए बिना, जिन्ने देर उपरों फोन नहीं आता, जो कोई बंदा सरकारी दफ्तर च बिना परमिशन दे एंटर नहीं कर सकता तो सरकारी दफ्तर च काम कैसे कर सकता है। एक कोरा झूठ है जिहड़ा इह कहा जांदा वी बैकडोर एंट्री है, जे बैकडोर एंट्री है तो जिन्हां ने एंट्री कराई है पहला तो अफसर टंगो मंत्री टंगो, फिर मुलाजमान से गल करो भी तुसी बैकडोर एंट्री है। दूजी गल है जे असी बैकडोर एंट्री सीगे तां रीसेंटली हिमाचल हाईकोर्ट की एक जजमेंट आई है, उन्हें यही क्वेश्चन होया सीगा भी जी जो मुलाजम पक्के करने की गल आई तो उसे गल है जी बैकडोर एंट्री तो हाईकोर्ट ने चाड़ पाई जिस बंदे ने केस किया जी, भी 10 साल बाद तुम्हें याद आया कि ये बंदे बैकडोर एंट्री ने, बिल्कुल जो उस वेले दी सरकार या अफसर शाही जवाबदेही है, मुलाजम नहीं है। हरप्रीत जी आप मजदूर रखते हैं दिहाड़ी से कोई काम कराने आप सवेरे लिया, जो आप शाम तक चंगा ना लगे ना आप अगले दिन कहते भाई तू सवेरे आई ना सानू तेरा काम पसंद नहीं आया, कि 10 साल च तुहानू साडे काम नहीं पसंद आए, सानू 3 साल च काम पसंद नहीं आए, तो यह ना सिर्फ एक ना हवा क्रिएट कर दिता। असल हरप्रीत जी मैं तुम्हें की दसा साडे इमोशन नाल खेडिया जा रहा है, असी सरकारी फाइलां बनाते हैं, असी सरकारी फैसलों च फाइलां अपर तक लैके जाने, असी डाटा इकट्ठा करके दिने सरकारां नू हर काम च, उदो साडी हर एक काम नू सही मन्या जांदा है, बिल्कुल दुरुस्त मन्या जांदा है, पर जदों सानू रेगुलर करन दी वारी आंदी है उदो सानू गलत मन्या जांदा है। जिहड़ा तुसीं एक मेरे मित्र NHM वाले नू क्वेश्चन कीता है भी तुसीं सेंटर दे मुलाजम हो कि स्टेट दे मुलाजम हो, अज मैं तुहानू एक क्लीयर करदा इह वाला फंडा, पंजाब विच एक भी मुलाजम सेंटर दा मुलाजम नहीं हैगा, सारे मुलाजम पंजाब दे मुलाजम ने। अज दे टाइम विच जिवें आपां गल करदे आ GST दी भी सारा GST इकट्ठा हो के जा रहा सेंटर नूं, उहदे विचों कुछ हिस्सा पंजाब नूं दित्ता जा रहा, इसे तरह जिन्नियां भी डिवेलपमेंट दीआं स्कीमां ने चाहे वह एजुकेशन च चल रही ने समगरा दे नां ते मिड डे मील दे नां ते, हैल्थ विच हैल्थ मिशन चल रहा है, पंचायत विच नरेगा चल रहा है, खेतीबाड़ी च आत्मा स्कीम चल रही है, वाटर एंड सैनिटेशन च वाटर एंड सैनिटेशन स्कीमां चल रही ने, हो की रहा है जिन्नी भी डिवेलपमेंट हो रही है वह दोवां सेंटर दे स्टेट दी भागीदारी नाल चल रही है, वो सिर्फ ते सिर्फ पैसे दे लिए डिवाइडेशन है भी इन्ना पैसा सी देना सी वो देना है, अल्टीमेटली डिवेलपमेंट पंजाब दी है, मुलाजम पंजाब दे है, उन्हां नूं किसी की क्राइटेरिया देना है, किन्नी तनखा देनी है सेंटर दा सिग्नल कोई लेना देना नहीं, ये तय करेगी सूबा सरकार, ये तय करेगी सूबा सरकार। बिल्कुल ठीक है, तुहाडी गल चंगी लगी, मैं सुखजीत होरा तो एक छोटा जिहा रिएक्शन लै लां इस गल दे उत्ते, नैशनल हैल्थ मिशन ते ही एक गल याद भी आ गई है, सुखजीत जी इस गल ते तुसीं भी थोड़ा जिहा दस दिओ, जिहड़े सरकार वल्लों हुण मुहल्ला क्लीनिक खोले जा रहे ने, सानूं इह पता लगे कि मुहल्ला क्लीनिक ते NHM का पैसा खर्च किया जा रहा, नैशनल हैल्थ मिशन का पैसा खर्च किया जा रहा, सेंटर गौरमेंट की जिहड़ी स्कीम हैगी है NHM का पैसा खर्च किया जा रहा है, NHM मुलाजमान नू की उस स्कीम के तहत पक्का नहीं किया जा सकता, हुण तुसी इन्ने सारे मुहल्ला क्लीनिक खोल रहे हो, मुहल्ला क्लीनिक लई तुहानू स्टाफ भी चाहिए, जिहड़ा स्टाफ जिहड़ा सरकारी हस्पतालों च पूरा नहीं हो पा रहा, डिस्पेंसरियां च पूरा नहीं हो पा रहा, तो तुहानू रख के पूरा भी तो किया जा सकता, सरकारी तौर पर पक्का करके मुहल्ला क्लीनिक च फिट कर दें। हरप्रीत जी गल फिर उही आ जाती है कि सरकार की इच्छा शक्ति ते सवाल है, तुसीं जाण के बड़े हैरान होवोगे कि जिहड़ी हुण मुहल्ला क्लीनिक दे विच जिहड़ी रीसेंट रिक्रूटमेंट हो रही है वह ना तो कॉन्ट्रैक्चुअल हो रही है, ना आउटसोर्सिंग हो रही है, ना रेगुलर हो रही है, वह डेली बेसिस से हो रही है, वह पेशेंट बेसिस से हो रही है कि एक पेशेंट आएगा तो डॉक्टर नूं एक लमसम फिक्स अमाउंट होगा 50 रुपए दे आ शायद, ते LT नूं एक फिक्स अमाउंट है 13 रुपए या 14 रुपए, एक जिहड़ा फार्मासिस्ट है उन्हूं 12 तो 13 रुपए, मतलब ये वो सरकार है, ये वो सरकार है जिहड़ी कहिंदी सी कि असीं कोई ठेके ते भर्ती नहीं करना, असी कोई आउटसोर्स तो नहीं लेना, असी रेगुलर करांगे, ये सारियां गल्लां छिके जाणगे, इन्हां ने तां दिहाड़ी ते रखना शुरू करता मुलाजम,
और वेखो एक डॉक्टर जिहड़ा MBBS कर रहा है, डॉक्टर MBBS करके आ रहा है, उहदी 50 दी एक लिमिट हैगी कि 50 दी घट्टो घट सरकार उहनूं देगी। 50 पेशेंट अगर आउंदे आ तां ठीक है, नहीं आउंदे तां 50 पेशेंट लई उहनूं पे कीता जाएगा सारे स्टाफ नूं। बट सोचण वाली गल इह है कि एक MBBS या मेडिकल स्पैशलिस्ट डॉक्टर जदों इस एडी जिहनूं आपां मंनदे आ कि पवित्र नौकरी है, इस नौकरी दे विच लोकां दी सेवा लई आउंदा इन्नी मेहनत करन दे बाद, उस डॉक्टर दे लई कि इह ਇਹ ਫਿਗਰ ਇਹ ਰਿਸਪੈਕਟੇਬਲ ਹੈਗੀ ਹੈ। ਫਿਰ ਅਸੀਂ ਸਰਕਾਰਾਂ ਸਾਨੂੰ ਕਹਿੰਦੀਆਂ ਕਿ ਮਿਲ ਨਹੀਂ ਰਿਹਾ, ਸਾਨੂੰ ਸਟਾਫ ਨਹੀਂ ਮਿਲ ਰਿਹਾ ਜੀ, ਸਕਿਲਡ ਸਟਾਫ ਨਹੀਂ ਮਿਲ ਰਿਹਾ। ਜਿਹੜਾ ਸਕਿਲਡ ਸਟਾਫ ਤੁਹਾਡੇ ਕੋਲ ਆਲਰੇਡੀ  10,000 ਦੇ ਕਰੀਬ ਪਿਛਲੇ ਘੱਟੋ ਘੱਟ 10 ਤੋਂ 15 ਸਾਲਾਂ ਤੋਂ ਕੰਮ ਕਰ ਰਿਹਾ ਥੋੜੀਆਂ ਥੋੜੀਆਂ ਤਨਖਾਹਾਂ 'ਤੇ, ਕੀ ਉਹਨਾਂ ਦਾ ਮੋਰਾਲ ਇਨਕਰੇਜ ਕਰਨ ਵਾਸਤੇ ਤੁਸੀਂ ਇੱਕ ਇਹੋ ਜਿਹੀ ਕੋਈ ਪਾਲਿਸੀ ਨਹੀਂ ਲੈ ਕੇ ਆ ਸਕਦੇ? ਬੜੀ ਵਧੀਆ ਗੱਲ ਹੈ 8886 ਨੂੰ, ਜਿਹਨੂੰ ਤੁਸੀਂ ਹੁਣ NHM ਨੂੰ ਕਹਿ ਦਿੰਦੇ ਹੋ ਸੈਂਟਰਲੀ ਸਪੌਂਸਰਡ ਸਕੀਮ, 8886 ਅਧਿਆਪਕ ਦੱਸ ਦਿਓ ਕੌਣ ਸੀ, ਕੰਪਿਊਟਰ ਟੀਚਰ ਜਿਹੜੇ ਸੋਸਾਇਟੀ ਦੇ ਵਿੱਚ ਰੈਗੂਲਰ ਕੀਤੇ ਗਏ ਉਹ ਕੌਣ ਸਨ? ਗੱਲ ਅਲਟੀਮੇਟਲੀ ਉਹੀ ਆ ਜਾਂਦੀ ਹੈ ਕਿ ਸਰਕਾਰ ਜੇ ਅਗਰ ਚਾਹੇ ਤਾਂ ਇਹ ਲੀਗਲ ਆਬਲੀਗੇਸ਼ਨਸ ਅਤੇ ਇਹ ਜਿਹੜੀਆਂ ਰਾਜਪਾਲ ਸਾਹਿਬ ਕੋਲ ਫਾਈਲਾਂ ਪਈਆਂ ਨੇ ਇਹ ਸਭ ਇੱਕ ਕਹਿ ਲਓ ਕਿ ਅੱਖਾਂ ਬੰਦ ਕਰਨ ਵਾਲਾ ਇੱਕ ਧਰਵਾਸਾ ਹੈ ਸਾਡਾ, ਸਰਕਾਰ ਨੇ ਸਾਨੂੰ ਜਿਹੜਾ ਦਿੱਤਾ ਹੈ ਕਿ ਹਾਂਜੀ ਤੁਸੀਂ ਵੇਟ ਕਰੋ, ਹਜੇ ਵੇਟ ਕਰੋ। ਬਸ ਸਿਰਫ ਇੱਕੋ ਚੀਜ਼ ਹੋਈ ਹੈ ਇਸ ਸਰਕਾਰ ਦੇ ਵਿੱਚ ਹੁਣ ਤੱਕ ਕਿ ਇਹਨਾਂ ਨੇ ਜਿਹੜੀਆਂ ਮੀਟਿੰਗਾਂ ਅਖੀਰਲੇ 4 ਸਾਲ 'ਚ ਹੁੰਦੀਆਂ ਸੀ ਉਹ 3 ਮੀਟਿੰਗਾਂ ਇਹਨਾਂ ਨੇ ਪਹਿਲਾਂ ਕਰ ਲਈਆਂ, ਹੁਣ ਉਹ ਅਲਟੀਮੇਟਲੀ 5 ਮਹੀਨੇ 4 ਮਹੀਨੇ ਵਾਸਤੇ ਗੱਲ ਠੰਡੇ ਬਸਤੇ 'ਚ ਜਾਏਗੀ। ਉਹ ਠੰਡੇ ਬਸਤੇ ਜਾਏਗੀ, ਉਸ ਤੋਂ ਬਾਅਦ ਫਿਰ ਸਾਨੂੰ ਸੜਕਾਂ 'ਤੇ ਉਤਰਨਾ ਪਏਗਾ, ਫਿਰ ਸੰਘਰਸ਼ ਕਰਨਾ ਪਏਗਾ, ਫਿਰ ਸਾਡੇ ਹਾਲਾਤ ਉਹੀ ਹੋਣਗੇ, ਸਾਡੇ ਡੰਡੇ ਵੱਜਣਗੇ, ਸਾਡੇ 'ਤੇ ਕੇਸ ਹੋਣਗੇ, ਪਰਚੇ ਦਰਜ ਕੀਤੇ ਜਾਣਗੇ, ਫਿਰ ਪਾਣੀ ਦੀਆਂ ਟੈਂਕੀਆਂ ਦੇ ਅੱਗੇ ਖੜਨਾ ਪਏਗਾ। ਚੀਜ਼ਾਂ ਉਹੀ ਨੇ, ਰਿਪੀਟ ਅਸੀਂ ਜੋ ਸਰਕਾਰ ਤੋਂ ਉਮੀਦ ਕੀਤੀ ਸੀ, ਇੱਕ ਮੁਲਾਜ਼ਮ ਤਬਕੇ ਨੇ ਜਦੋਂ ਇੱਕ ਬਦਲਾਅ ਦੇ ਤਹਿਤ ਵੋਟ ਪਾਈ ਸੀ, ਇਮਾਨਦਾਰੀ ਨਾਲ ਇਹਨਾਂ ਦੇ ਨਾਲ ਚੱਲੇ ਸਾਰੇ, ਸਾਰਾ ਮੁਲਾਜ਼ਮ ਤਬਕਾ, ਉਹਨਾਂ ਨੇ ਇਹਨਾਂ ਨੂੰ ਸਪੋਰਟ ਕੀਤੀ, 92 MLA ਜਿਤਾ ਕੇ ਦਿੱਤੇ, ਤਾਂ ਸਰਕਾਰ ਦਾ ਫਰਜ਼ ਬਣਦਾ ਸੀ ਹੁਣ ਉਹ 92 MLAs ਨੂੰ ਵੀ ਸੋ ਮੋਟੋ ਲੈਣਾ ਚਾਹੀਦਾ ਮੋਸ਼ਨ ਕਿ ਹਾਂਜੀ ਜਿਨ੍ਹਾਂ ਨੇ ਮੁਲਾਜ਼ਮਾਂ ਨੇ ਸਾਡੀ ਇੰਨੀ ਡੱਟ ਕੇ ਪੈਰਵਾਈ ਕੀਤੀ, ਖਾਸ ਕਰ ਕੱਚੇ ਮੁਲਾਜ਼ਮਾਂ ਨੇ, ਤਾਂ ਅਸੀਂ ਹੁਣ ਉਹਨਾਂ ਦੀ ਪੈਰਵਾਈ ਕਿਉਂ ਨਾ ਕਰੀਏ। ਕੇਜਰੀਵਾਲ ਸਾਹਿਬ ਦਾ ਮੈਨੂੰ ਇੰਟਰਵਿਊ ਯਾਦ ਹੈ, ਉਹਨਾਂ ਨੇ ਬੜਾ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਅਸੀਂ ਜਦੋਂ ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਜਿਹੜੇ ਅਸੀਂ ਘਰ ਘਰ ਅਸੀਂ ਮੁਹੱਲਾ ਕਲੀਨਿਕ ਖੋਲ੍ਹਨੇ ਆਮ ਆਦਮੀ ਦਿੱਲੀ ਮਾਡਲ ਦੇ ਤਰਜ ਤੇ ਹੈਲਥ ਡਿਪਾਰਟਮੈਂਟ ਨੂੰ ਚੰਗੀਆਂ ਸੇਵਾਵਾਂ ਦੇਣ ਵਾਸਤੇ, ਤਾਂ ਅਸੀਂ ਉਦੋਂ ਡਾਇਰੈਕਟ ਇੰਨਾ ਸਟਾਫ ਦੇਖੋ ਭਰਤੀ ਕਰਾਂਗੇ, ਇੰਨਾ ਤਾਂ ਅਲਟੀਮੇਟਲੀ ਰੈਗੂਲਰ ਹੋ ਜਾਏਗਾ, ਤਾਂ ਹੁਣ ਉਹ ਰੈਗੂਲੈਰਿਟੀ ਵਾਲੇ ਵਾਅਦੇ ਸਾਡੇ ਕਹੇ ਕਿੱਥੇ ਗਏ? ਵਫਾ ਨਹੀਂ ਹੋਏ ਜੀ ਉਹ। ਬਿਲਕੁਲ ਠੀਕ ਹੈ, ਇਹ ਗੱਲ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਫਰਕ ਹੈਗਾ। ਨੀਰਜ, ਹੁਣ ਅੱਗੇ ਦੀ ਕਾਰਵਾਈ ਕੀ? ਅੱਜ ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਉਸ ਦੇ ਵਿੱਚ ਵੀ ਤੁਸੀਂ ਚੇਤਾਵਨੀ ਦਿੱਤੀ ਹੈ ਕਿ ਇਹ ਸਾਰੀਆਂ ਗੱਲਾਂ ਲੱਛੇਦਾਰ ਗੱਲਾਂ ਦਿੱਲੀ ਦੇ ਤੋਂ ਬਾਅਦ ਪੰਜਾਬ ਦੇ ਵਿੱਚ ਕਰਕੇ ਸਰਕਾਰ ਬਣਾ ਲਈ, ਔਰ ਇਹ ਲੱਛੇਦਾਰ ਗੱਲਾਂ ਹੁਣ ਹਿਮਾਚਲ ਦੇ ਵਿੱਚ ਜਾਂ ਗੁਜਰਾਤ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਇਹਦਾ ਵਿਰੋਧ ਕਰੋਗੇ, ਅੱਗੇ ਦੀ ਹੁਣ ਸਟ੍ਰੈਟਜੀ ਕੀ ਹੈ? ਕੀ ਤੁਸੀਂ ਸਰਕਾਰ ਨੂੰ 4-5 ਮਹੀਨੇ ਦਾ ਸਮਾਂ ਨਹੀਂ ਦਿਓਗੇ? ਸਰ, ਮੇਰਾ ਸਾਥੀ ਹੁਣੇ ਗੱਲ ਕਰਕੇ ਗਿਆ, ਜੋ ਪਿਛਲੀਆਂ ਸਰਕਾਰਾਂ ਅਖੀਰਲੇ ਸਮੇਂ 'ਚ ਕਰਦੀ ਸੀ ਇਹ ਰਿਵਰਸ ਫਿਲਮ ਚੱਲ ਰਹੀ ਹੈ, ਉਹ ਕੰਮ ਇਹ ਪਹਿਲਾਂ ਕਰਕੇ ਮੁੜ ਕੇ ਫਿਰ ਉਸੇ ਜਿਹਨੂੰ ਕਹੀ ਡੰਗ ਤਪਾਉ ਵਾਲੀ ਨੀਤੀ 'ਤੇ ਫਿਰ ਸੰਘਰਸ਼ 'ਤੇ ਆਵਾਂਗੇ ਅਸੀਂ। ਫਿਰ ਇਹ ਕਹਿਣਗੇ ਅਸੀਂ ਕਰਨਾ ਚਾਹੁੰਦੇ ਸੀ ਪਰ ਮੁਲਾਜ਼ਮਾਂ ਨੇ ਸਾਨੂੰ ਕਰਨ ਨਹੀਂ ਦਿੱਤਾ, ਸਾਡੀ ਨੀਂਦ ਖਰਾਬ ਨਹੀਂ ਸੀ। ਜਦਕਿ ਉਹੀ ਕੇਜਰੀਵਾਲ ਨੇ ਜਿਹੜੀ ਉਸ ਭੈਣ ਨੂੰ ਟੈਂਕੀ ਤੋਂ ਉਤਾਰਨ ਗਏ ਸੀ ਮੋਹਾਲੀ 'ਚ ਕਿ ਮੈਂ ਤੇਰਾ ਭਰਾ ਤੂੰ ਨੀਚੇ ਆ, ਜਦੋਂ ਸਾਡੀ ਸਰਕਾਰ ਬਣੇਗੀ ਤੈਨੂੰ ਕਿਤੇ ਟੈਂਕੀ ਤੇ ਚੜਨ ਦੀ ਲੋੜ ਨਹੀਂ ਹੋਏਗੀ, ਤੇਰਾ ਭਰਾ ਤੈਨੂੰ ਨੌਕਰੀ ਦਊਗਾ। ਤੇ ਉਹੀ ਭੈਣ ਹੁਣੇ ਰੀਸੈਂਟਲੀ ਸੰਗਰੂਰ 'ਚ ਡਾਂਗਾ ਖਾ ਕੇ ਫੱਟੜ ਪਈ ਸੀ, ਉਹ ਭਰਾ ਕਿਤੇ ਵੀ ਸਾਨੂੰ ਅੱਜ ਤੱਕ ਯਾਦ ਨਹੀਂ ਆਇਆ। ਇਹ ਸਰਕਾਰਾਂ ਸਾਰੀਆਂ ਇੱਕੋ ਨੇ ਇੱਕੋ ਪੋਸਟ ਨੂੰ ਜਾ ਰਹੀਆਂ, ਅਸੀਂ ਇਹਨਾਂ ਨੂੰ ਇਹੀ ਚੇਤਾਵਨੀ ਦਿੰਦੇ ਹਾਂ, ਜਿਹੜੇ ਸਿੱਖਿਆ ਤੇ ਸਿਹਤ ਦੋ ਮੇਨ ਮੁੱਦਿਆਂ ਨੂੰ ਲੈ ਕੇ ਸਰਕਾਰ ਬਣੀ ਹੈ, ਸਿੱਖਿਆ ਦੇ ਵਿੱਚ ਜੋ ਕੱਚੇ ਅਧਿਆਪਕਾਂ ਨੇ ਜੋ ਆਪਣਾ ਅਹਿਮ ਰੋਲ ਅਦਾ ਕੀਤਾ ਹੈ, 2-2, 3-3 ਹਜ਼ਾਰ ਤੇ ਲੱਗ ਕੇ ਹੁਣ ਮਸਾਂ ਹੋ ਜਾ ਕੇ 10,000 ਦੇ ਵਿੱਚ ਹੋਏ ਆ, ਪਰ ਅੱਜ ਦੀ ਮਹਿੰਗਾਈ ਦੇ ਦੌਰ 'ਚ 10,000 ਰੁਪਏ ਦੇ ਵਿੱਚ ਗੁਜ਼ਾਰਾ ਕਰਨਾ ਇੱਕ ਦਿਹਾੜੀਦਾਰ ਵੀ ਨਹੀਂ ਕਰ ਸਕਦਾ, ਤੁਸੀਂ ਅਧਿਆਪਕ ਤੋਂ ਕਰ ਰਹੇ ਹੋ ਜਿੱਦਾਂ ਇੱਕ ਰੈਪੂਟੇਸ਼ਨ ਹੈਗੀ ਹੈ। ਤੇ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਇੱਕ ਜਿਹੜੇ 36,000 ਮੁਲਾਜ਼ਮ ਪੱਕੇ ਕਰਨ ਦੀ ਗੱਲ ਹੋ ਰਹੀ ਹੈ, ਉਹਦਾ ਡਾਟਾ ਨਸ਼ਰ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ 2,50,000 ਅਧਿਆਪਕ ਜਿਹੜੇ ਕੱਚੇ ਮੁਲਾਜ਼ਮ ਨੇ ਉਹਨੂੰ ਪਤਾ ਤਾਂ ਲੱਗੇ ਕਿਹੜੇ ਪੱਕੇ ਹੋ ਰਹੇ, ਜਿਹੜੇ ਨਹੀਂ ਹੋ ਰਹੇ ਉਹ ਆਪਣਾ ਉਸ ਹਿਸਾਬ ਨਾਲ ਪਹੁੰਚ। ਅੱਛਾ, ਇੱਕ ਗੱਲ ਹੋਰ ਨੀਰਜ, ਕੀ ਸ਼ਰਤਾਂ ਦੇ ਵਿੱਚ ਵੀ ਤੁਸੀਂ ਰਿਲੈਕਸੇਸ਼ਨ ਚਾਹੁੰਦੇ ਹੋ ਕੋਈ, ਕਿਉਂਕਿ ਸਰਕਾਰ ਕਹਿ ਰਹੀ ਕਿ ਸ਼ਰਤਾਂ ਤੁਸੀਂ ਪੂਰੀਆਂ ਨਹੀਂ ਕਰਦੇ? ਸ਼ਰਤਾਂ ਦੇ ਵਿੱਚ ਸਰ ਮੈਂ ਹੁਣੇ ਪਹਿਲਾਂ ਵੀ ਗੱਲ ਕਰਕੇ ਗਿਆ ਕਿ ਅਕਾਲੀ ਸਰਕਾਰ ਨੇ 3 ਸਾਲ ਦੀ ਟਰਮ ਰੱਖੀ ਸੀ, ਕਾਂਗਰਸ ਨੇ 10 ਸਾਲ ਦੀ ਲਿਆਂਦੀ, ਤੇ ਹੁਣ ਇਹ ਸਰਕਾਰ ਵੀ 10 ਸਾਲ ਨੂੰ ਕੈਰੀ ਆਨ ਕਰ ਰਹੀ ਹੈ, ਅਸੀਂ ਕਹਿੰਦੇ ਉਹ 3 ਸਾਲ ਦੀ ਸ਼ਰਤ ਹੋਣੀ ਚਾਹੀਦੀ ਹੈ। ਦੂਸਰੀ ਇਹ ਸਰਕਾਰ ਐਕਟ ਦੇ ਵਿੱਚ ਇਹ ਲਿਆ ਰਹੀ ਕਿ ਮਨਜ਼ੂਰ ਪੋਸਟਾਂ ਤੇ ਬੰਦਾ ਲੱਗਾ ਹੋਣਾ ਚਾਹੀਦਾ, ਜਦਕਿ ਮਨਜ਼ੂਰ ਪੋਸਟਾਂ ਦੇ ਵਿੱਚ ਜਿਹੜਾ ਪੁਰਾਣਾ ਐਕਟ ਸੀਗਾ ਉਹ ਕਹਿੰਦਾ ਮਨਜ਼ੂਰ ਪੋਸਟਾਂ ਨਾ ਵੀ ਹੋਣ ਤੇ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਇਹਨਾਂ ਨੂੰ ਪੱਕਾ ਕੀਤਾ ਜਾ ਸਕਦਾ, ਜਿਵੇਂ ਮੇਰੇ ਸਾਥੀ ਦੱਸ ਸੀਗਾ 8886 SSA ਰਮਸਾ ਵਾਲੇ ਹੋ ਗਏ,
78 ਕੰਪਿਊਟਰ ਵਾਲੇ ਹੋ ਗਏ, ਨਵੀਆਂ ਪੋਸਟਾਂ ਦੀ ਸਿਰਜਣਾ ਕਰਕੇ ਉਹਨਾਂ ਨੂੰ ਪੱਕੇ ਕੀਤਾ ਗਿਆ ਤੇ ਸਰਕਾਰੀ ਸਕੂਲਾਂ 'ਚ ਤੇ ਇਸ ਟਾਈਮ 25,000 ਤੋਂ ਵੱਧ ਪੋਸਟਾਂ ਜਿਹੜੀਆਂ ਪ੍ਰਾਇਮਰੀ ਵਿੱਚ ਖਾਲੀ ਪਈਆਂ ਤੇ ਕੱਚੇ ਅਧਿਆਪਕ ਜਿਹੜੇ ਪ੍ਰੀ ਪ੍ਰਾਇਮਰੀ ਦੀ ਪੋਸਟਾਂ 4 ਸਾਲ ਤੋਂ ਪ੍ਰੀ ਪ੍ਰਾਇਮਰੀ ਐਲ ਕੇ ਜੀ ਯੂ ਕੇ ਜੀ ਸਕੂਲਾਂ 'ਚ ਆ ਰਹੀ ਹੈ, ਇੱਕ ਵੀ ਅਧਿਆਪਕ ਭਰਤੀ ਨਹੀਂ ਕੀਤਾ ਗਿਆ। ਇਹ ਕੱਚੇ ਅਧਿਆਪਕ ਉਹ ਚੀਜ਼ਾਂ ਨੂੰ ਸੰਭਾਲ ਰਹੇ ਆ, ਉਹਨਾਂ ਪੋਸਟਾਂ ਦੇ ਅਗੇਂਸਟ ਉਹਨਾਂ ਨੂੰ ਪੱਕੇ ਕਰਨ 'ਚ ਕੀ ਪ੍ਰੋਬਲਮ ਹੈ, ਜਦਕਿ ਉਹਨਾਂ ਵਿੱਚੋਂ 90% ਜਿਹੜੇ ਨੇ ਉਹ ਕੈਪੇਬਿਲਿਟੀ ਰੱਖਦੇ ਨੇ ਤੇ ਨਾਲ ਦੀ ਨਾਲ ਉਹਨਾਂ ਦੀ ਕੁਆਲੀਫਿਕੇਸ਼ਨ ਵੀ ਪੂਰੀ ਹੈ। ਬੀਐਡ ਈਟੀਡੀ ਐਂਟੀਟੀ ਤਿੰਨੋਂ ਕੋਰਸ ਉਹਨਾਂ ਨੇ ਕੀਤੇ ਹੋਏ ਆ। ਇਹ ਸਰਕਾਰ ਦੀ ਬਦਨੀਤੀ ਹੈ, ਜਾਣ ਬੁੱਝ ਕੇ ਉਹਨਾਂ ਨੂੰ ਹਰਾਸ਼ਮੈਂਟ ਕੀਤੀ ਜਾ ਰਹੀ ਹੈ। ਕਾਂਗਰਸ ਸਰਕਾਰ ਉਹਨਾਂ ਨੂੰ 2004 ਦਾ 6600 ਦਾ ਲਾਰਾ ਦੇ ਕੇ ਗਈ ਸੀ ਤੇ ਸਾਡੇ ਸਿੱਖਿਆ ਮੰਤਰੀ ਕਹਿੰਦੇ ਤੁਹਾਡਾ ਮੈਂ ਪੈਸਾ ਨਹੀਂ ਵਧਾਉਣਾ, ਮੈਂ ਤਾਂ ਤੁਹਾਨੂੰ ਪੱਕੇ ਕਰਨ ਲੱਗਿਆ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਹਲੇ ਪੱਕੇ ਹੋਣ 'ਚ ਟਾਈਮ ਲੱਗੇਗਾ। बहुत सारे लोगों को यही नहीं पता लगता जिहड़ियां मीटिंगां सब कमेटी दे विच हुंदियां ने उस मीटिंग दा मीटिंग ऑफ मिनट्स की ने की चर्चा हुंदी है। इदां लगता कि सरकार बड़ी सुहिरद हैगी है, सुहिरदता दे नाल तुहाडे वर्गियां नाल मीटिंग कर रही है और वह चाहती है कि कच्चे मुलाजम पक्के किए जाण पर कोई गल सिरे लग नहीं रही। उस मीटिंग दे विच की चर्चा रहिंदी है? देखो हरप्रीत जी, पहली गल तो यह भी सरकार सिर्फ डंग टपा रही है, मुलाजमान पक्के नहीं करनी चाहती तो वो करके बार बार लोगों को यह दस रही है भी असं पक्के करने की कोशिश कर रहे हैं, नीति बना रहे हैं, नियम बना रहे हैं, पर जेड़े नियम उन्होंने बनाए हुए आ, जेड़े चन्नी साहब ने नियम बनाए से उ फाइल जी चक्की फिरते हैं भी आह कच्चे मुलाजमान उन्होंने पक्के करना आ। जे यही नियम लागू रहे तो अज मैं थोड़ी डिबेट के कह दिता भी 36,000 तो छोड़ो, 36 मुलाजम भी पक्के नहीं होंगे। और असं आने वाले समय में अंदोलन शुरू कर रहे हैं, असी 7 तरीक नूं सांझा मोर्चा जिहड़ा आ मुलाजमान का पेंशनरां का उहदी देशभगत जागर हाल 7 तरीक नूं असी जिहड़ी कन्वेंशन आ सद ली आ, उहदे तों बाद उहदे विच फैसला करना भी आने वाले समय के अंदोलन जिहड़ा आ उह सरकार के विरुद्ध जिहड़ा आ लिखण लिखिया जाऊगा और वड्डे पद्धर ते पंजाब विच तुहानूं अंदोलन देखण नूं मिलेगा। जिहड़ी सरकार डंग टपाउणा चाहुंदी आ, चाहे 4 महीने हो गए चाहे 5 महीने हो गए, उहनूं डंग नहीं टपाउण दित्ता जाऊगा जिन्ना चिर मुलाजम 1,75,000 ਦੀ ਪੱਕੇ ਕੀਤੇ ਜਾਂਦੇ। 36,000 ਤਾਂ ਕੋਈ ਗੱਲ ਨਹੀਂ ਹੈਗੀ, ਜਿਹੜੇ ਵਿਭਾਗਾਂ ਦੇ ਵਿੱਚ ਕਾਰਪੋਰੇਸ਼ਨਾਂ ਦੇ ਵਿੱਚ ਬੋਰਡਾਂ ਵਿੱਚ ਸਾਰੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਪੱਕੇ ਕਰਨਾ ਪੜਦਾ, 36,000 ਦਾ ਕੋਈ ਅੰਕੜਾ ਨਹੀਂ ਹੈਗਾ। ਠੀਕ ਹੈ, ਚਲੋ ਮੇਰੇ ਕੋ ਸਮਾਂ ਘੱਟ ਹੈ, ਅਸੀਂ ਜੁਲਾਹ ਤੋਂ ਵੀ ਲੈਣਾ ਸੀ। ਜੁਲਾਹ ਸਾਹਿਬ ਭਾਵੇਂ ਗੁਜਰਾਤ ਹੋਵੇ, ਹਿਮਾਚਲ ਹੋਵੇ ਜਾਂ ਹਰਿਆਣਾ ਹੋਵੇ, ਅੱਜ ਪ੍ਰਚਾਰ ਦੇ ਵਿੱਚ ਤੁਹਾਡੇ ਮੁਲਾਜ਼ਮਾਂ ਦਾ ਵੀ ਅੰਕੜਾ ਕਾਊਂਟ ਕੀਤਾ ਜਾਂਦਾ ਹੈ। ਪ੍ਰਚਾਰ ਦੇ ਵਿੱਚ ਕਿਹਾ ਜਾਂਦਾ ਕਿ ਭ੍ਰਿਸ਼ਟਾਚਾਰ ਖਤਮ, ਬਿਜਲੀ ਮੁਫਤ, ਮੁਲਾਜ਼ਮ ਪੱਕੇ, मतलब हाले पक्के हुए या नहीं हुए पर प्रचार का हिस्सा जरूर तुसी बन गए हो, कि इन्हां चीजां का विरोध तुसी करोगे? हरप्रीत जी, तुहानूं याद होना है असीं कांग्रेस का विरोध करन राजस्थान चुनाव सी, मानगढ़ चले गए सीगे ਤਾਂ ਉੱਥੇ ਰਾਹੁਲ ਗਾਂਧੀ ਦੀ ਰੈਲੀ ਸੀਗੀ ਤੇ ਹਿਮਾਚਲ ਵੀ ਸਾਨੂੰ ਦੂਰ ਨਹੀਂ ਹੈਗਾ ਤੇ ਹਿਮਾਚਲ ਦੇ ਮੁਲਾਜ਼ਮ ਵੀ ਸਾਡੇ ਨਾਲ ਟੱਚ ਵਿੱਚ ਨੇ। ਜੇਕਰ ਇਹ ਸਾਨੂੰ ਅਸਲੀਅਤ ਚ ਪੱਕਾ ਕਰਨਗੇ ਤਾਂ ਅਸੀਂ ਜ਼ਰੂਰ ਕਹਾਂਗੇ ਅਸੀਂ ਪੱਕੇ ਹੋਏ ਆ, ਪਰ ਜੇ ਅਸੀਂ ਪੱਕੇ ਨਹੀਂ ਹੋਏ ਤੇ ਕਹਿਣਗੇ ਅਸੀਂ ਪੱਕੇ ਹੋਏ ਕਰ ਦਿੱਤੇ ਤਾਂ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ। ਦੂਜੀ ਗੱਲ ਇਹ ਹੈਗੀ ਹੈ ਵੀ ਹਾਲੇ ਤਾਂ ਗੱਲ ਸਿਰਫ ਆਊਟਸੋਰਸ ਕੰਟਰੈਕਟ ਦੀ ਚੱਲ ਰਹੀ ਹੈ, ਆਊਟਸੋਰਸ ਮੁਲਾਜ਼ਮਾਂ ਦਾ ਤਾਂ ਕੋਈ ਨਾਮ ਹੀ ਨਹੀਂ ਲੈ ਰਿਹਾ, ਜਿਹੜੇ ਜਿਨ੍ਹਾਂ ਦੀ ਲੱਖਾਂ ਦੀ ਤਾਦਾਦ ਚ ਗਿਣਤੀ ਹੈ, ਜਿਨ੍ਹਾਂ ਦੀ ਕੰਪਨੀਆਂ ਲੁੱਟ ਲੁੱਟ ਖਾ ਰਹੀਆਂ ਨੇ, ਤਾਂ ਇਸ ਕਰਕੇ ਬੜਾ ਵੱਡਾ ਨੈਕਸਸ ਹੈ, ਇਹਨੂੰ ਤੋੜਨ ਦੀ ਲੋੜ ਹੈ। ਸਬ ਕਮੇਟੀ ਸੁਹਿਰਦਤਾ ਨਾਲ ਸਾਡੇ ਨਾਲ ਮੀਟਿੰਗਾਂ ਕਰੇ ਤੇ ਅਸੀਂ ਉਮੀਦ ਕਰਦੇ ਹਾਂ ਵੀ 15 ਅਗਸਤ ਤੱਕ ਫੈਸਲਾ ਲਿਆ ਜਾਵੇ, ਸਾਡੀ ਵੀ ਆਜ਼ਾਦੀ ਹੋਵੇ ਇਸ ਗੁਲਾਮੀ ਭਰੀ ਜ਼ਿੰਦਗੀ ਤੋਂ। ਤੇ ਤੁਹਾਡੇ ਮਾਧਿਅਮ ਨਾਲ ਅਸੀਂ ਸਰਕਾਰ ਨੂੰ, ਨੁਮਾਇੰਦਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਮੀਟਿੰਗਾਂ ਕਰਕੇ 15 ਅਗਸਤ ਤੱਕ ਫੈਸਲਾ ਲੈ ਲਿਆ ਜਾਵੇ, ਨਹੀਂ ਤਾਂ ਫਿਰ ਹਿਮਾਚਲ ਸਾਡੇ ਤੋਂ ਦੂਰ ਨਹੀਂ ਹੈਗਾ, ਹਿਮਾਚਲ ਜਮਾ ਸਾਡੇ ਨੇੜੇ ਆ ਤੇ ਅਸੀਂ ਉਹ ਤੋਂ ਡਟ ਕੇ ਵਿਰੋਧ ਕਰਾਂਗੇ ਸਰਕਾਰ। ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਦਾ ਇਸ ਪੂਰੀ ਗੱਲਬਾਤ ਦੇ ਲਈ, ਕਿਉਂਕਿ ਇਹ ਉਹ ਮੁਲਾਜ਼ਮ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਉਹ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਨੇ ਪੱਕੇ ਹੋਣ ਦੇ ਲਈ, ਇੱਕ ਬਦਲਾਅ ਦੇ ਲਈ ਨਵੀਂ ਪਾਰਟੀ ਨੂੰ ਚੁਣਿਆ, ਨਵੀਂ ਸਰਕਾਰ ਬਣਾਈ ਇਸ ਆਸ ਦੇ ਵਿੱਚ ਕਿ ਇਹ ਬਦਲਾਅ ਲੈ ਕੇ ਆਣਗੇ ਔਰ ਇਹਨਾਂ ਮੁਲਾਜ਼ਮਾਂ ਨੂੰ ਪੱਕਾ ਕਰਨਗੇ। ਲਗਭਗ 1,75,000 ਮੁਲਾਜ਼ਮ ਨੇ ਜਿਹੜੇ ਵੱਖ ਵੱਖ ਕੈਟੇਗਰੀਜ਼ ਦੇ, ਭਾਵੇਂ ਉਹ ਠੇਕੇ 'ਤੇ ਰੱਖੇ ਗਏ ਨੇ, ਆਊਟਸੋਰਸਿਸ 'ਤੇ ਰੱਖੇ ਗਏ ਨੇ, ਕੱਚੇ ਮੁਲਾਜ਼ਮ ਨੇ, ਉਹ ਆਸ ਦੇ ਵਿੱਚ ਬੈਠੇ ਨੇ ਕਿ ਅਸੀਂ ਕਦੋਂ ਪੱਕੇ ਹੋਵਾਂਗੇ। 1,75,000 ਦੇ ਵਿੱਚੋਂ 36,000 ਦਾ ਅੰਕੜਾ ਪਿੱਕ ਕੀਤਾ ਗਿਆ ਕਿ ਇਹਨਾਂ ਨੂੰ ਪਹਿਲਾਂ ਪੱਕਾ ਕੀਤਾ ਜਾਏਗਾ, ਪਰ ਉਹਦੇ ਲਈ ਵੀ ਹਾਲੇ ਤੱਕ ਨਿਯਮ ਅਤੇ ਸ਼ਰਤਾਂ ਨਹੀਂ ਦੱਸੇ ਗਏ ਕਿ ਕਿਹੜੇ ਉਹ ਮੁਲਾਜ਼ਮ ਨੇ ਜਿਹਨਾਂ ਨੂੰ ਪੱਕਾ ਕੀਤਾ ਜਾਏਗਾ। ਔਰ ਇਹਨਾਂ ਦੇ ਮੁਤਾਬਕ ਜਿਵੇਂ ਸਾਡੇ ਮਹਿਮਾਨ ਦੱਸ ਰਹੇ ਸੀਗੇ ਕਿ ਜੇ ਉਹੀ ਨਿਯਮ ਅਤੇ ਸਖਤ ਸ਼ਰਤਾਂ ਰੱਖੀਆਂ ਗਈਆਂ, 36,000 ਛੱਡੋ, 36 ਮੁਲਾਜ਼ਮ ਵੀ ਉਸ ਕੈਟੇਗਰੀ ਦੇ ਵਿੱਚ ਨਹੀਂ ਆਉਂਦੇ ਜੋ ਪੱਕੇ ਹੋਣਗੇ। ਹੁਣ ਅੱਗੇ ਇਹਨਾਂ ਮੁਲਾਜ਼ਮਾਂ ਦਾ ਸੰਘਰਸ਼ ਕੀ ਰੰਗ ਲੈ ਕੇ ਆਉਂਦਾ ਜਾਂ ਸਰਕਾਰ ਦੀ ਨੀਯਤ ਅਤੇ ਨੀਤੀ ਦੇ ਵਿੱਚ ਕੀ ਬਦਲਾਅ ਆਉਂਦਾ, ਇਸ 'ਤੇ ਨਜ਼ਰ ਬਣੀ ਰਹੇਗੀ। ਦੇਸ਼ ਦੁਨੀਆਂ ਦੇ ਬਾਕੀ ਖਬਰਾਂ ਲਈ ਬਣੇ ਰਹੋ PTC ਨਿਊਜ਼ ਨਾਲ। ਧੰਨਵਾਦ।